ਲੋ ਜੀ, ਅੱਜ ਅਸੀਂ ਨਵੀਂ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦਾ ਅਸੀਂ ਨਾਂ ਸੋਚਿਆ ਹੈ ਕਿ ਹਿਸਟਰੀ ਆਫ ਪੰਜਾਬ ਕੀ 'ਤੇ ਕੰਮ ਕੀਤਾ ਜਾਏ। ਔਰ ਉਹਦੇ 'ਤੇ ਡਾਕਟਰ ਸਾਹਿਬ ਦਾ ਖੈਰ ਬਹੁਤ ਜ਼ਿਆਦਾ ਨੌਲੇਜ ਹੈ। ਮੈਂ ਆਪਣਾ ਡਿਸਕਲੇਮਰ ਪਹਿਲੇ ਦੇ ਦਿਆਂ ਕਿ ਮੇਰੇ ਸਵਾਲ ਹੋ ਸਕਦਾ ਕਿ ਬਹੁਤ ਹੀ ਅਹਿਮ ਮਕਾਨਾ ਹੋਣ, ਔਰ ਹੋ ਸਕਦਾ ਕਿ ਉਸ ਕੋਈ ਗਲਤੀ ਵੀ ਹੋ ਜਾਏ, ਅਤੇ ਉਹ ਮੈਂ ਪਹਿਲਾਂ ਹੀ ਮਾਫ਼ੀ ਮੰਗ ਲੈਂਦਾ। ਮੈਂ ਤਾਰੀਖ ਦੇ ਸਟੂਡੈਂਟ ਦੇ ਤੌਰ 'ਤੇ ਆਪ ਵੀ ਜਾਣਨਾ ਚਾਹਾਂਗਾ ਕਿ ਡਾਕਟਰ ਸਾਹਿਬ ਕੀ ਕਹਿਣਾ ਚਾਹ ਰਹੇ ਨੇ, ਔਰ ਤਾਰੀਖ ਪੰਜਾਬ ਦੀ ਹੈ ਉਹ ਕਿੱਥੇ ਪਹੁੰਚੀ ਔਰ ਕਿਸ ਤਰ੍ਹਾਂ ਸ਼ੁਰੂ ਹੋਈ ਹੈ। ਅਤੇ ਡਾਕਟਰ ਸਾਹਿਬ ਜੀ, ਤਾਰੀਖ ਪੰਜਾਬ ਸੁਣਾਓ ਜੀ, ਕਿੱਥੋਂ ਸ਼ੁਰੂ ਹੁੰਦੀ ਹੈ? ਹਾਂਜੀ, ਉਹ ਇਸ ਤੋਂ ਪਹਿਲੇ ਕਿ ਅਸੀਂ ਗੱਲ ਸ਼ੁਰੂ ਕਰੀਏ, ਉਹ ਮੈਂ ਉਹਦੇ 'ਤੇ ਫੇਸਬੁੱਕ 'ਤੇ ਪੁੱਛਿਆ ਸੀ ਲੋਕਾਂ ਕੋਲ ਸਵਾਲਾਂ, ਹਾਂ ਬਿਲਕੁਲ, ਅਤੇ ਉਹਦੇ ਵਿੱਚ ਲੋਕਾਂ ਨੇ ਬਹੁਤ ਸਵਾਲ ਪੁੱਛੇ ਨੇ, ਲੇਕਿਨ ਅਸੀਂ ਉਹਨਾਂ ਸਾਰੇ ਦੋਸਤਾਂ ਨੂੰ ਇਹ ਕਹਿ ਸਕਦੇ ਹਾਂ ਕਿ ਉਹ ਸਵਾਲ ਬੜੇ ਮਦਦਗਾਰ ਸਨ। ਲੇਕਿਨ ਉਹ ਜਿਹੜੇ ਸਵਾਲ ਨੇ ਉਹਨਾਂ ਦੇ ਵਿੱਚੋਂ ਹਰ ਇੱਕ ਸਵਾਲ ਦੇ ਉੱਤੇ ਇੱਕ ਲੰਮੇ ਪ੍ਰੋਗਰਾਮ ਦੀ ਲੋੜ ਹੈਗੀ ਹੈ। ਹਰ ਸਵਾਲ ਆਪਣੇ ਆਪ 'ਚ ਪੂਰਾ ਪ੍ਰੋਗਰਾਮ ਮੰਗਦਾ ਹੈ, ਜਿਹੜਾ ਕਿ ਸਾਡੇ ਕੋਲੋਂ ਮੁਮਕਿਨ ਨਹੀਂ ਹੈਗਾ। ਇਸ ਵਾਸਤੇ ਅਸੀਂ ਤਾਂ 40-50 ਮਿੰਟ ਦੇ ਵਿੱਚ ਇੱਕ ਪੂਰੀ ਪੀਰੀਅਡ ਨੂੰ ਕਵਰ ਕਰਨਾ ਹੈ, ਅਤੇ ਅਸੀਂ ਮੋਟੀਆਂ ਮੋਟੀਆਂ ਗੱਲਾਂ ਜਿਹੜੀਆਂ ਉਹ ਕਰ ਸਕਦੇ ਹਾਂ। ਬਿਲਕੁਲ ਠੀਕ ਹੈ। ਅੱਛਾ, ਵੈਸੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਪਹਿਲੇ ਸਭ ਤੋਂ ਪਹਿਲੇ ਜ਼ੇਰ 'ਚ ਆਉਂਦਾ ਹੈ ਇੰਡਸ ਦਾ, ਇੰਡਸ ਸਿਵਲਾਈਜੇਸ਼ਨ ਦਾ। ਲੇਕਿਨ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਉਹ ਤਾਂ ਇਸ ਤੋਂ ਵੀ ਬਹੁਤ ਪਿੱਛੇ ਦੀ ਹੈ, ਸਦੀਆਂ ਪਿੱਛੋਂ ਦੀ ਹੈ, ਔਰ ਉਹ ਹੜੱਪਾ ਤੋਂ ਸ਼ੁਰੂ ਕਰਨਾ ਪਏਗਾ। ਬਲਕਿ ਸ਼ਾਇਦ ਹੜੱਪਾ ਤੋਂ ਪਹਿਲੇ ਇਹ ਗੱਲ ਇਹਨਾਂ ਨੇ ਕਿ ਜੀ ਮਾਈਗ੍ਰੇਸ਼ਨ ਹੋ ਰਹੀ ਹੈ ਅਫਰੀਕਾ ਤੋਂ ਇਸ ਰੀਜਨ 'ਚ, ਔਰ ਲੋਕ ਆ ਕੇ ਵਸਣੇ ਸ਼ੁਰੂ ਹੋ ਗਏ ਨੇ। ਹਾਂਜੀ, ਇਹਨੂੰ ਅਸੀਂ ਸਟੇਜਸ ਕਰ ਲੈਂਦੇ ਹਾਂ। ਠੀਕ ਹੈ, ਇਹਨੂੰ ਹੁਣ ਆਮ ਤੌਰ 'ਤੇ ਇਸ ਮੌਜੂ ਨੂੰ ਹੁਣ ਹੜੱਪਾ ਸਿਵਲਾਈਜੇਸ਼ਨ ਕਿਹਾ ਜਾਂਦਾ ਹੈ, ਔਰ ਉਹਦੀ ਵਜ੍ਹਾ ਇਹ ਹੈ ਕਿ ਜਿਹੜੀਆਂ ਗੁਜਰਾਤ, ਹਰਿਆਣਾ ਔਰ ਮੱਧ ਪ੍ਰਦੇਸ਼ ਦੇ ਵਿੱਚ ਹੋਰ ਜਿਹੜੀਆਂ ਸਾਈਟਾਂ ਉਸ ਪੀਰੀਅਡ ਦੀਆਂ ਨਿਕਲੀਆਂ ਨੇ, ਉਸ ਤੋਂ ਬਾਅਦ ਇਹ ਪਤਾ ਚੱਲਿਆ ਕਿ ਇਹ ਸਿਰਫ ਇੰਡਸ ਦਰਿਆ ਦੀ ਸਿਵਲਾਈਜੇਸ਼ਨ ਨਹੀਂ ਸੀ ਹੈਗੀ, ਬਲਕਿ ਇਹਦਾ ਖਿਲਾਰ ਬਹੁਤਾ ਸੀ। ਅਤੇ ਹੜੱਪਾ ਉਹਨੂੰ ਇਸ ਲਈ ਕਹੀ ਜਾਂਦੇ ਨੇ ਕਿ ਕਿਉਂਕਿ ਹੜੱਪਾ 'ਚ ਸਭ ਤੋਂ ਪਹਿਲੇ ਖੁਦਾਈ ਇਸ ਦੀ ਹੜੱਪਾ 'ਚ ਹੋਈ ਸੀ। ਇਹ ਬਿਲਕੁਲ ਗੱਲ ਠੀਕ ਹੈ, ਕਿਉਂਕਿ ਹੜੱਪਾ ਤੋਂ ਬਾਅਦ ਅੰਟਿਲ ਰੀਸੈਂਟਲੀ ਮਹਿਰਗੜ੍ਹ ਦੀ ਜਦੋਂ ਖੁਦਾਈ ਹੋਈ ਹੈ ਤਾਂ ਪਤਾ ਲੱਗਾ ਕਿ ਉਹ ਜਿਹੜੀ ਸਿਵਿਲਾਈਜੇਸ਼ਨ ਹੈ ਉਸ ਤੋਂ ਵੀ ਪਹਿਲੇ ਦੀ ਹੈ। ਹਾਂਜੀ, ਸੋ ਅਤੇ ਅੱਛਾ, ਅਸੀਂ ਜਿਹੜੀ ਸਾਡੀ ਜਿਹੜੀ ਕਹਾਣੀ ਹੈ ਉਹ ਇੱਥੋਂ ਅਸੀਂ ਸਾਡੀ ਸ਼ੁਰੂ ਹੁੰਦੀ ਹੈ ਕਿ ਜਿਹੜੀ ਆਪਣਾ ਬਹੁਤ ਸਾਰੀਆਂ ਡਿਬੇਟਸ ਹਨ ਇਹਦੇ ਉੱਤੇ, ਇਸ ਮੌਜੂ ਦੇ ਉੱਤੇ, ਮਿਸਾਲ ਦੇ ਤੌਰ 'ਤੇ ਏਲੀਅਨ ਜਿਹੜੇ ਨੇ ਉਹ ਬਾਹਰੋਂ ਆਏ ਕਿ ਅੰਦਰ ਹੀ ਸਨ, ਇਹਨਾਂ ਬਹੁਤ ਸਾਰਿਆਂ ਦੇ ਬਾਰੇ 'ਚ ਬੜੀਆਂ ਬਹਿਸਾਂ ਸਨ। ਔਰ ਇਹਦੇ 'ਤੇ ਇਹ ਵੀ ਸਮਝਿਆ ਜਾਂਦਾ ਸੀ ਕਿ ਜੀ ਏਰੀਅਨ ਜਿਹੜੇ ਨੇ ਉਹ ਬਾਹਰੋਂ ਨਹੀਂ ਸਨ ਆਏ, ਉਹ ਇੱਥੇ ਦੇ ਕਬੀਲੇ ਸਨ। ਕੁਛ ਲੋਕਾਂ ਦਾ ਖਿਆਲ ਸੀ ਕਿ ਬਾਹਰੋਂ ਆਏ ਸਨ, ਜਿਹੜਾ ਪਹਿਲਾ ਥੀਸਿਸ ਸੀ। ਲੇਕਿਨ ਇਹ ਹੈ ਕਿ ਇੱਕ ਕਿਤਾਬ ਆਈ ਹੈ ਅਰਲੀ ਇੰਡੀਅਨਸ ਟੋਨੀ ਜੋਜ਼ਫ ਦੀ, ਉਹਦੇ ਵਿੱਚ ਉਹਨੇ ਜਿਹੜੀ ਪਿਛਲੇ 6-7 ਸਾਲਾਂ ਦੇ ਵਿੱਚ ਜਿਹੜੇ DNA ਟੈਕਨੋਲੋਜੀ ਹੈ ਉਹਦੇ ਨਾਲ ਜਿਹੜੇ ਜਿਹੜੇ ਟੈਸਟ ਹੋਏ ਨੇ, ਔਰ ਉਹ ਜਿਹੜੀਆਂ ਆਰਕਿਆਲੋਜਿਸਟਾਂ ਨੇ, ਲਿੰਗੁਇਸਟਾਂ ਨੇ, ਦੂਜਿਆਂ ਨੇ ਜਿਹੜੀ ਉਹਦੇ ਉੱਤੇ ਕਾਰਡ ਕੱਢੀ ਸੀ, ਉਹਨਾਂ ਨੂੰ ਦੁਬਾਰਾ ਵੇਖਿਆ ਗਿਆ, ਅਤੇ ਉਹਦੇ ਨਾਲ ਜਿਹੜੀ ਕਹਾਣੀ ਜੁੜਦੀ ਹੈ ਔਰ ਜਿਹੜੀ ਕਹਾਣੀ ਸਾਹਮਣੇ ਆਉਂਦੀ ਹੈ, ਅਸੀਂ ਮੇਰਾ ਖਿਆਲ ਹੈ ਕਿ ਉਸ ਕਹਾਣੀ ਨੂੰ ਉਂਝੀ ਚਲਾ ਦਿੰਦੇ ਹਾਂ। ਸੋ ਉਹਦੇ ਵਿੱਚ ਇਹ ਹੈ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਦੁਨੀਆ ਦੇ ਵਿੱਚ ਜਿੰਨੀ ਅੱਜ ਆਬਾਦੀ ਹੈ ਉਹ ਸਾਰੀ ਆਬਾਦੀ ਜਿਹੜੀ ਹੈ ਅਫਰੀਕਾ ਤੋਂ ਆਈ ਹੈ। ਸੋ ਸਭ ਤੋਂ ਪਹਿਲੇ ਜਿਹੜੇ ਇੰਡੀਅਨਸ ਨੇ, ਜਿਹੜੇ ਕਿ ਤੁਸੀਂ ਕਹਿ ਸਕਦੇ ਹੋ 65-70 ਹਜ਼ਾਰ ਸਾਲ ਪਹਿਲੇ, ਕੁਛ 70 ਹਜ਼ਾਰ ਪਹਿਲੇ ਜਿਹੜੀ ਹੈ ਉਹ ਅਫਰੀਕਾ ਤੋਂ ਲੋਕ ਮੂਵ ਕਰਨਾ, ਮਾਈਗ੍ਰੇਟ ਕਰਨਾ ਸ਼ੁਰੂ ਹੋਏ, ਔਰ ਕੋਈ 65 ਹਜ਼ਾਰ ਪਹਿਲੇ ਉਹ ਹਿੰਦੁਸਤਾਨ ਤੱਕ ਪਹੁੰਚ ਕੇ 5-1 ਹਜ਼ਾਰ ਸਾਲ ਉਹਨੂੰ ਲੱਗੇ। ਅਤੇ ਉਹਦੀ ਮਤਲਬ ਇਸ ਵਜ੍ਹਾ ਇਹ ਹੈਗੀ ਹੈ ਕਿ ਕਿਉਂਕਿ ਉਹ ਫੂਡ ਗੈਦਰਡ ਸਨ, ਹਾਂ, ਮਤਲਬ ਉਹ ਕੋਈ ਕਾਸ਼ਤ ਵਾਸ਼ਤ ਨਹੀਂ ਸੀ ਉਹਨਾਂ ਨੂੰ, ਹੰਟਰਸ ਕਹਿ ਲਓ, ਹੰਟਰਸ ਜਾਂ ਫੂਡ ਗੈਦਰਸ, ਉਹ ਜਿਵੇਂ ਜਿਵੇਂ ਅੱਗੇ ਵੱਧਦੇ ਜਾਂਦੇ ਸਨ ਅਤੇ ਉਹਨੂੰ 5 ਹਜ਼ਾਰ ਸਾਲ ਲੱਗੇ ਹੋਣਗੇ। ਅੱਛਾ, ਬਹਰਹਾਲ ਇਹ ਹੈ ਕਿ ਜਿਹੜੀ ਪਹਿਲੀ ਜਿਹੜੇ ਇੰਡੀਅਨਸ ਨੇ ਉਹਨਾਂ ਦੀ ਜਿਹੜੀ ਜੀਨਸ ਨੇ ਉਹ ਅਫਰੀਕਾ ਦੇ ਜੀਨਸ ਨੇ, ਔਰ ਇਹ ਗੱਲ ਸਾਬਤ ਹੋ ਗਈ ਹੈ। ਨਹੀਂ, ਇਹ ਖੈਰ ਤਾਂ ਵੈਸੇ ਵੀ ਇਸਟੈਬਲਿਸ਼ਡ ਹੈ ਕਿ ਜੀ ਇਨਸਾਨ ਦਾ ਜਿਹੜਾ ਉਹ ਹੈ ਐਵੋਲਿਊਸ਼ਨ ਵਗੈਰਾ ਜਿੰਨਾ ਵੀ ਹੈ ਉਹ ਸਾਰਾ ਅਫਰੀਕਾ ਤੋਂ ਨਿਕਲ ਕੇ
ਫਿਰ ਉਹਨਾਂ ਨੇ 6-7 ਜਿਹੜੇ ਉਹਨਾਂ ਨੇ ਪਾਤ ਬਣਾਏ ਨੇ, ਕੋਈ ਯੂਰਪ ਵੱਲ ਨਿਕਲ ਗਿਆ, ਕੋਈ ਹੋਰ ਕਿਧਰ ਗਿਆ, ਔਰ ਫਿਰ ਹਿੰਦੁਸਤਾਨ ਪਹੁੰਚ ਗਏ। ਹਾਂਜੀ, ਉਸ ਤੋਂ ਬਾਅਦ ਜਿਹੜੀ ਜਿਹੜੀ ਪਹਿਲੀ ਸਭ ਤੋਂ ਜਿਹੜੀ ਜਗ੍ਹਾ ਸਬ ਕੰਟੀਨੈਂਟ ਦੇ ਵਿੱਚ ਬਰਸਗੀਰ ਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਜਿਹੜੀ ਜਗ੍ਹਾ ਜਿਹੜੀ ਮਾਲੂਮ ਹੋਈ ਹੈ ਸਿਵਿਲਾਈਜੇਸ਼ਨ ਦੀ, ਉਹ ਮਹਿਰਗੜ੍ਹ ਹੈ, ਜਿਹੜੀ ਕਿ ਜਿਹਦੀ ਤਾਰੀਖ ਤਕਰੀਬਨ ਕਹਿੰਦੇ ਨੇ 7000 ਸਾਲ ਪੁਰਾਣੀ ਹੈ। ਔਰ ਮਹਿਰਗੜ੍ਹ ਜਿਹੜੀ ਸੀ ਉਹਦੇ ਵਿੱਚ ਇਹ ਕਿਹਾ ਜਾਂਦਾ, ਮਹਿਰਗੜ੍ਹ ਜਿਹੜੀ ਹੈ ਉਹ ਬਲੋਚਿਸਤਾਨ 'ਚ ਹੈ ਔਰ ਦਰਿਆ ਬੁਲਾਨ ਦੇ ਉੱਤੇ ਆ, ਔਰ ਦਰਿਆ ਬੁਲਾਨ ਜਿਹੜਾ ਹੈਗਾ ਉਹਦੇ ਕਰੀਬ ਦੇ ਆਪਣਾ ਜਿਹੜੀ ਆ ਉਹ ਬਣੀ। ਇਹਦੀ ਵਜ੍ਹਾ ਵੀ ਇਹ ਹੈਗੀ ਹੈ ਕਿ ਦਰਿਆਵਾਂ ਦੇ ਕਰੀਬ ਕਿਉਂ ਇਹ ਪਹਿਲੀਆਂ ਸਿਵਿਲਾਈਜੇਸ਼ਨ ਬਣੀਆਂ, ਉਹਦੀ ਵਜ੍ਹਾ ਇਹ ਸੀਗੀ ਕਿ ਬੰਦੇ ਕੋਲ ਅਜੇ ਹਥਿਆਰ ਨਹੀਂ ਸਨ ਹੈਗੇ ਜ਼ਿਆਦਾ ਜਿਹਦੇ ਨਾਲ ਉਹ ਜੰਗਲਾਂ ਨੂੰ ਸਾਫ਼ ਕਰ ਸਕੇ, ਕਿਉਂਕਿ ਜੰਗਲਾਂ ਨੂੰ ਸਾਫ਼ ਕਰਨ ਲਈ ਲੋਹਾ ਚਾਹੀਦਾ, ਅਤੇ ਉਹ ਜੰਗਲਾਂ ਨੂੰ ਸਾਫ਼ ਨਹੀਂ ਸੀ ਕਰ ਸਕਦਾ। ਲਿਹਾਜ਼ਾ ਉਹਨੇ ਉੱਥੇ ਜਾ ਕੇ ਆਬਾਦੀਆਂ ਕੀਤੀਆਂ ਜਿਨ੍ਹਾਂ ਜਗ੍ਹਾ 'ਤੇ ਛੋਟੀਆਂ ਝਾੜੀਆਂ ਸਨ ਜਿਨ੍ਹਾਂ ਨੂੰ ਬੰਦਾ ਖੁਦ ਹੀ ਪੁੱਟ ਸਕਦਾ ਸੀ, ਜਿਵੇਂ ਮਤਲਬ ਸਿੰਧ ਵੈਲੀ ਦੇ ਵਿੱਚ ਸੀ, ਜਿਵੇਂ ਪੰਜਾਬ ਵਿੱਚ ਸੀ ਕਿ ਛੋਟੀਆਂ ਝਾੜੀਆਂ ਸਨ, ਘਨੇ ਜੰਗਲ ਨਹੀਂ ਸਨ ਅਤੇ ਪਾਣੀ ਦੇ ਲਾਗੇ ਸਨ, ਐਕਸੈਸ ਟੂ ਵਾਟਰ ਵੀ ਸੀ, ਅਤੇ ਉਹ ਤਾਂ ਐਂ ਹੋਇਆ। ਸੋ ਪਹਿਲੀ ਤਾਂ ਜਿਹੜੀ ਆ ਉਹ ਮਹਿਰਗੜ੍ਹ 'ਚ ਹੋਈ, ਲੇਕਿਨ ਮਹਿਰਗੜ੍ਹ ਦੀ ਜਿਹੜੀ ਸਿਵਿਲਾਈਜੇਸ਼ਨ ਹੈ ਉਹ ਵੀ ਬਹੁਤ ਐਡਵਾਂਸ ਸੀਗੀ, ਉਹਦੇ ਵਿੱਚ ਜਿਹੜੇ ਘਰ ਮਿਲੇ ਨੇ ਉਹਨਾਂ ਘਰਾਂ ਦੀ ਬਹੁਤ ਚੰਗੀ ਤਰਤੀਬ ਨਾਲ ਬਣੇ ਸਨ, ਔਰ ਉਹਦੇ ਵਿੱਚ ਲੱਗਦਾ ਇਹ ਹੈ ਕਿ ਜਿਹੜੇ ਐਨੀਮਲ ਡੋਮੈਸਟੀਕੇਸ਼ਨ ਜਾਨਵਰ ਜਿਹੜੇ ਨੇ ਪਾਲਤੂ ਬਣਾਉਣੇ ਸ਼ੁਰੂ ਹੋ ਗਏ ਸਨ, ਬੱਕਰੀ ਦਾ ਉਹਦੇ ਵਿੱਚ ਮਿਸਾਲ ਦੇ ਤੌਰ 'ਤੇ ਪਤਾ ਲੱਗਾ। ਲੇਕਿਨ ਇਹ ਵੀ ਉਹਦੇ 'ਚ ਪਤਾ ਲੱਗਦਾ ਹੈ ਕਿ ਜਿਹੜੇ ਪਹਿਲੇ ਤੋਂ ਆਏ ਅਫਰੀਕਾ ਤੋਂ ਜਿਹੜੇ ਇੰਡੀਅਨ ਸਨ ਉਹ ਪਹਿਲੋਂ ਤੋਂ ਮੌਜੂਦ ਸਨ, ਔਰ ਉਸ ਤੋਂ ਬਾਅਦ ਜ਼ਰਾਗੋਸੀਅਨ ਜਿਹੜੇ ਸਨ ਇਰਾਨ ਤੋਂ ਜਿਹੜੇ ਆਏ, ਇਰਾਨ ਤੋਂ ਜਿਹੜੇ ਮਾਈਗ੍ਰੇਟ ਕਰਕੇ ਆਏ, ਉਹਨਾਂ ਨੇ ਆਪਣਾ ਜਿਹੜੇ ਪੁਰਾਣੇ ਅਫਰੀਕੀ ਸਨ ਉਹਨਾਂ ਨੇ ਉਹਨਾਂ ਦੇ ਨਾਲ ਮਿਲ ਕੇ ਉਹ ਤਹਿਜ਼ੀਬ ਬਣਾਈ, ਔਰ ਉਹ ਇਹ ਅਜੇ ਬਿਲਕੁਲ ਕਲੀਅਰ ਨਹੀਂ ਹੈ ਕਿ ਉਸ ਵੇਲੇ ਤੱਕ ਜਿਹੜੀ ਐਗਰੀਕਲਚਰ ਹੈ ਉਹ ਸ਼ੁਰੂ ਹੋ ਚੁੱਕਿਆ ਸੀ ਕਿ ਨਹੀਂ ਸੀ ਸ਼ੁਰੂ ਹੋ ਚੁੱਕਿਆ, ਲੇਕਿਨ ਮਤਲਬ ਡੋਮੈਸਟੀਕੇਸ਼ਨ ਤਾਂ ਹੈ ਸੀ। ਇਹ ਵੀ ਨਜ਼ਰ ਆਉਂਦਾ ਕਿ ਬਾਰਲੇ ਜਿਹੜਾ ਹੈਗਾ, ਜੌਂ ਜਿਹੜਾ ਹੈਗਾ, ਜੌਂ ਜਿਹੜਾ ਉਹ ਖਾਇਆ ਜਾਂਦਾ ਸੀ, ਲੇਕਿਨ ਉਹ ਜੌਂ ਜਿਹੜਾ ਉਹ ਜੰਗਲ ਤੋਂ ਲਿਆ ਜਾਂਦਾ ਸੀ ਕਿ ਜਾਂ ਆਪ ਉਗਾਇਆ ਜਾਂਦਾ ਸੀ, ਇਹਦੇ ਬਾਰੇ 'ਚ ਅਜੇ ਪੂਰੀ ਕਾਟ ਮੌਜੂਦ ਨਹੀਂ ਹੈ। ਲੇਕਿਨ ਮੇਰਾ ਆਪਣਾ ਖਿਆਲ ਹੈ ਕਿ ਜ਼ਾਤੀ ਕਿ ਹੋਰ ਮੇਰਾ ਖਿਆਲ ਹੋਰਾਂ ਦਾ ਵੀ ਇਹੋ ਹੀ ਹੋਏਗਾ ਕਿ ਜਦੋਂ ਸ਼ਹਿਰ ਬਣਦੇ ਨੇ ਨਾ, ਵੱਡੀਆਂ ਆਬਾਦੀਆਂ ਬਣਦੀਆਂ ਨੇ, ਅਤੇ ਉਦੋਂ ਬਣਦੀਆਂ ਨੇ ਜਦੋਂ ਇਰਦ ਗਿਰਦ ਬਹੁਤ ਸਾਰੇ ਲੋਕ ਵਾਫਰ ਮਕਦਾਰ 'ਚ ਗੱਲਾਂ ਜਾਂ ਖਾਣ ਵਾਲੀਆਂ ਚੀਜ਼ਾਂ ਪੈਦਾ ਕਰ ਰਹੇ ਹੋਣ, ਕਿਉਂਕਿ ਸ਼ਹਿਰ ਆਪ ਤਾਂ ਕੁਛ ਨਹੀਂ ਉਗਾਉਂਦੇ, ਸ਼ਹਿਰ 'ਤੇ ਡਿਪੈਂਡ ਕਰਦੇ ਨੇ ਕਿ ਦੂਸਰੀਆਂ ਜਗ੍ਹਾ 'ਤੇ ਗਜ਼ਾਵਾਂ ਉਗਾਈਆਂ ਜਾਂਦੀਆਂ ਨੇ ਅਤੇ ਉਹ ਸ਼ਹਿਰਾਂ 'ਚ ਲਿਆਉਂਦੀਆਂ ਜਾਂਦੀਆਂ ਨੇ। ਠੀਕ ਹੈ, ਅਤੇ ਇਸ ਵਾਸਤੇ ਮੇਰਾ ਖਿਆਲ ਹੈ ਕਿ ਮਾਰਕੀਟ ਪਲੇਸ ਤਿਆਰ ਹੋ ਗਈ ਸੀ। ਹਾਂ, ਮਤਲਬ ਇਹ ਹੈ ਕਿ ਕੋਈ ਇਰਦ ਗਿਰਦ ਹੋਰ ਵੀ ਥਾਵਾਂ ਹੋਣਗੀਆਂ ਜਿਨ੍ਹਾਂ ਵਿੱਚ ਇਹ ਚੀਜ਼ਾਂ ਪੈਦਾ ਹੋਣਗੀਆਂ ਜਿਨ੍ਹਾਂ ਦਾ ਸਾਨੂੰ ਅਜੇ ਪਤਾ ਨਹੀਂ ਹੈਗਾ, ਜਾਂ ਮਾਈਗ੍ਰੇਸ਼ਨ ਵੀ ਰਸਤੇ 'ਚੋਂ ਕਿਸ ਆ ਰਹੇ ਗਏ, ਰਸਤੇ 'ਚ ਪੜਾਓ ਪੈਂਦਾ ਹੋਏਗਾ ਨਾ, ਇੱਥੇ ਆ ਕੇ ਲੋਕ ਵੇਚ ਰਹੇ ਨੇ, ਖਰੀਦ ਰਹੇ ਨੇ, ਫਿਰ ਬਿਲਕੁਲ। ਸੋ ਮਹਿਰਗੜ੍ਹ ਜਿਹੜਾ ਹੈ ਉਹਦੇ ਵਿੱਚ ਤਸਵੀਰਾਂ, ਬਾਕੀ ਜਿਹੜੇ ਆਰਟਸ ਨੇ ਉਹਨਾਂ ਦੀ ਝਲਕ ਵੀ ਮਿਲਦੀ ਹੈ, ਔਰ ਲੱਗਦਾ ਹੈ ਕਿ ਕਾਫੀ ਐਡਵਾਂਸ, ਕਾਫੀ ਅੱਗੇ ਦੀ ਉਹ ਤਹਿਜ਼ੀਬ ਸੀਗੀ। ਇਸ ਵਾਸਤੇ ਉਹਨੂੰ ਉਹਦੇ ਉੱਤੇ ਖੁਦ ਜਿਹੜੇ ਸਾਡੇ ਸੁਣਨ ਵਾਲੇ ਨੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਇੰਟਰਨੈਟ ਦੇ ਉੱਤੇ ਜਾ ਕੇ ਉਹਦੇ 'ਤੇ ਡੀਪ ਤਹਿਕੀਕ ਕਰ ਲੈਣ, ਅਸੀਂ ਜ਼ਿਆਦਾ ਵਕਤ ਉੱਤੇ ਨਹੀਂ ਲਾ ਸਕਦੇ। ਪਲੱਸ ਹੈ ਕਿ ਹਾਲੇ ਜੋ ਮੈਂ ਲੇਟੈਸਟ ਪੜ੍ਹਿਆ ਸੀ ਉਹ ਹੈ ਅੱਜ ਤੋਂ ਕੋਈ ਕੁਝ ਸਾਲ ਪਹਿਲੇ ਕਿ ਉੱਥੇ ਕੋਈ ਫਰੈਂਚ ਔਰ ਹੋਰ ਇੰਟਰਨੈਸ਼ਨਲ ਕੁਝ ਐਸੇ ਹੈ ਨੇ ਰਿਸਰਚਰ ਜਿਹੜੇ ਇੱਥੇ ਜਾ ਕੇ ਹਾਲੇ ਕੰਮ ਕਰ ਰਹੇ ਨੇ ਉਹਦੇ 'ਤੇ ਔਰ ਉਹਨੂੰ ਮਜ਼ੀਦ ਐਕਸਪਲੋਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਲੇਕਿਨ ਇਹ ਇਸ ਦੌਰਾਨ 'ਚ ਇਹ ਸਮਝ ਆ ਰਹੀ ਕਿ ਇਹ ਨਹੀਂ ਪਤਾ ਕਿ ਐਗਰੇਰੀਅਨ ਸੋਸਾਇਟੀ ਹਾਲੇ ਡਿਵੈਲਪ ਹੋ ਰਹੀ ਸੀ ਜਾਂ ਨਹੀਂ, ਲੇਕਿਨ ਇੱਕ ਮਾਰਕੀਟ ਪਲੇਸ ਔਰ ਇੱਕ ਬੜੀ ਐਡਵਾਂਸ ਪਲੇਸ ਤੋਂ ਹੋ ਗਈ ਸੀ, ਪਰ ਉਹ ਕੀ ਕਮਿਊਨੀ ਮੋਡ ਆਫ ਕਮਿਊਨੀਕੇਸ਼ਨ ਕੀ ਸੀ ਉਹਨਾਂ ਦਾ, ਕਿਸ ਲੈਂਗੁਏਜ 'ਚ, ਕਿਸ ਆਈਡੀਓਲੋਜੀ ਦੇ ਵਿੱਚ, ਕਿਸ ਕੀ ਉਹਨਾਂ ਦਾ ਬੈਕਗਰਾਊਂਡ ਹਾਲੇ ਤੱਕ ਸਮਝ ਆਇਆ ਤਸਵੀਰ ਬਣਦੀ ਉਹਦੀ ਤਸਵੀਰ ਜਿਹੜੀ ਹੈ ਉਹ ਵੀ ਅਜੇ
ਪੂਰੀ ਤਰ੍ਹਾਂ ਖੁੱਲ੍ਹ ਕੇ ਮੁਕੰਮਲ ਨਹੀਂ ਆਈ, ਲੇਕਿਨ ਇਹ ਜਿਹੜਾ DNA ਟੈਸਟ ਨੇ ਉਹਨਾਂ ਦੇ ਨਾਲ ਇਹ ਪਤਾ ਲੱਗਦਾ ਹੈ ਕਿ ਜਿਹੜੇ ਜ਼ਾਰਾ ਗੋਡਸੀਅਨਸ ਜਿਹੜੇ ਆਏ ਸਨ ਉਹਨਾਂ ਦੀ ਜ਼ਬਾਨ ਸੀ ਅਲਮਾਤੀ। ਉਹ ਜ਼ਬਾਨ ਜਿਹੜੀ ਹੈ ਉਹਦੇ ਬਹੁਤ ਸਾਰੇ ਲਫ਼ਜ਼ ਜਿਹੜੇ ਨੇ ਉਹ ਸਾਊਥ ਇੰਡੀਅਨ ਜ਼ਬਾਨਾਂ ਨਾਲ ਮਿਲਦੇ ਨੇ, ਸਾਊਥ ਇੰਡੀਅਨ ਆਲ ਦਾ ਵੇ ਟੂ ਆਲ ਦਾ ਵੇ। ਸੋ ਉਹਦੇ ਤੋਂ ਇਹ ਸਮਝਿਆ ਜਾਂਦਾ ਹੈ ਕਿ ਉਹ ਜਿਹੜੀ ਜ਼ਬਾਨ ਲੈ ਕੇ ਆਏ ਸਨ ਗਾਲਬਨ ਉਹ ਜ਼ਬਾਨ ਤੋਂ ਅੱਗੇ ਜ਼ਬਾਨਾਂ ਬਣੀਆਂ। ਠੀਕ ਹੈ। ਅੱਛਾ ਜੀ, ਲੇਕਿਨ ਇਹ ਹੈ ਕਿ ਅਸੀਂ ਹੁਣ ਆ ਜਾਂਦੇ ਹਾਂ ਉਹ ਜਿਹੜੀ ਤਹਿਜ਼ੀਬ ਸੀ ਉਹ ਕਿਸੇ ਵਜ੍ਹਾ ਤੋਂ ਅੱਗੇ ਆਪਣਾ ਫੈਲੀ ਨਹੀਂ ਜਾਂ ਉਹ ਉਹਦਾ ਖਤਮ ਹੋ ਗਈ, ਖਤਮ ਹੋ ਗਈ ਅਤੇ 5000 ਸਾਲ ਪਹਿਲੇ ਜਿਹੜੀ ਹੈ ਉਹ ਹੜੱਪਾ ਦੀ ਜਿਹੜੀ ਤਹਿਜ਼ੀਬ ਹੈ ਜਿਹੜਾ ਪੰਜਾਬ ਦੇ ਵਿੱਚ ਹੈ ਉੱਥੋਂ ਜਿਹੜੀ ਨਵੀਂ ਤਹਿਜ਼ੀਬ ਜਿਹੜੀ ਹੈ ਉਹ ਸ਼ੁਰੂ ਹੋਈ ਔਰ ਉਹ ਤਹਿਜ਼ੀਬ ਜਿਹੜੀ ਹੈ ਉਹ ਆਪਣਾ ਮੁਖਤਲਿਫ ਥਾਵਾਂ 'ਤੇ ਜਿਹੜੀ ਹੈ ਉਹ ਫੈਲੀ। ਉਹਦੇ ਸਭ ਤੋਂ ਵੱਡੇ ਸੈਂਟਰ ਜਿਹੜੇ ਹੁਣ ਤੱਕ ਸਾਹਮਣੇ ਆਏ ਨੇ ਉਹ ਹੜੱਪਾ ਹੈ ਔਰ ਦੂਜਾ ਜਿਹੜਾ ਹੈ ਉਹ ਮਹਿੰਜੋਦਾੜੋ ਹੈ, ਲੇਕਿਨ ਇਸ ਦੇ ਨਾਲ ਨਾਲ ਗੁਜਰਾਤ, ਮਹਾਰਾਸ਼ਟਰ ਔਰ ਹਰਿਆਣਾ ਵਗੈਰਾ 'ਚ ਵੀ ਜਿਹੜੀਆਂ ਸਾਈਟਾਂ ਨੇ ਉਹ ਵੀ ਜਿਹੜੀਆਂ ਨੇ ਉਸ ਪੀਰੀਅਡ ਦੀਆਂ ਮਿਲਦੀਆਂ ਨੇ, ਜਿਹਦਾ ਮਤਲਬ ਹੈ ਕਿ ਇਹ ਤਹਿਜ਼ੀਬ ਜਿਹੜੀ ਹੈ ਇਹ ਕਾਫੀ ਲੰਬੇ ਚੌੜੇ ਇਲਾਕੇ 'ਤੇ ਸੀਗੀ, ਇਹ ਕੋਈ ਬਹੁਤ ਛੋਟੇ ਇਲਾਕੇ 'ਤੇ ਨਹੀਂ ਸੀ। ਮਤਲਬ ਇਹ ਕਿ ਅਗਰ ਅਗਰ ਮਹਿਰਗੜ੍ਹ ਬੇਸ ਸੀ ਔਰ ਉੱਥੋਂ ਲੋਕ ਨਿਕਲ ਕੇ ਸਾਊਥ ਤੱਕ ਪਹੁੰਚ ਗਏ ਹੋਏ ਸਨ, ਫਿਰ ਉਹਦੀ ਕੰਟੀਨਿਊਟੀ ਮਤਲਬ 2000 ਸਾਲ ਦਾ ਇਹ ਫਰਕ ਹੈ, 2000 ਕੋਈ ਇਤਨੀ ਤਾਰੀਖ ਹੀ ਜਾਂ 2000 ਸਾਲ ਕੋਈ ਇਤਨੀ ਵੱਡੀ ਗੱਲ ਨਹੀਂ ਹੈ, ਅਤੇ ਜਦੋਂ ਹੜੱਪਨ ਸਿਵਿਲਾਈਜੇਸ਼ਨ ਹੈ ਸਿਵਿਲਾਈਜੇਸ਼ਨ ਸਟੈਬਲਿਸ਼ ਹੋ ਰਹੀ ਹੈ ਅਤੇ ਉਹ ਉਹਦੇ ਡਿਫਰੈਂਟ ਪੋਕਿਟਸ ਵੀ ਸਾਨੂੰ ਹਾਂਜੀ ਹਾਂਜੀ ਨਜ਼ਰ ਆ ਰਹੇ। ਲੇਕਿਨ ਇਹ ਹੈ ਕਿ ਇਹ ਗੱਲ ਪੱਕੀ ਹੈਗੀ ਹੈ ਕਿ ਜਿਹੜਾ ਪੰਜਾਬ ਦਾ ਇਲਾਕਾ ਹੈ ਹੜੱਪਨ ਸਿਵਿਲਾਈਜੇਸ਼ਨ ਇਹ ਲੱਗਦਾ ਹੈ ਕਿ ਸ਼ੁਰੂ 'ਚ ਇੱਥੋਂ ਸ਼ੁਰੂ ਹੋਈ ਹੈ। ਓਕੇ। ਕਿਉਂਕਿ ਇਹ ਉਹ ਇਲਾਕਾ ਸੀ ਕਿ ਜਿਹਦੇ ਵਿੱਚ ਦਰਿਆ ਵੀ ਸਨ ਔਰ ਜਿਹਦੇ ਵਿੱਚ ਜਿਹੜੀ ਜ਼ਮੀਨ ਆ ਉਹ ਪੋਲੀ ਸੀ ਔਰ ਜੰਗਲ ਜਿਹੜੇ ਸਨ ਉਹ ਸੰਘਣੇ ਨਹੀਂ ਸਨ, ਘਨੇ ਨਹੀਂ ਸਨ ਔਰ ਇੱਥੇ ਉਹ ਖੇਤੀਬਾੜੀ ਆਸਾਨੀ ਨਾਲ ਹੋ ਸਕਦੀ ਸੀ ਜਿਹੜੀ ਕਿ ਉਸ ਵੇਲੇ ਦੀ ਲੋੜ ਸੀ। ਲੇਕਿਨ ਅਸੀਂ ਇਹ ਵੇਖਦੇ ਹਾਂ ਕਿ ਹੌਲੀ ਹੌਲੀ ਜਿਹੜਾ ਮਤਲਬ ਹੜੱਪੇ ਦੀ ਜਿਹੜੀ ਮਿਲੀ ਹੈ ਸ਼ਹਿਰ ਜਿਹੜਾ ਨਿਕਲਿਆ ਉੱਥੋਂ ਹੜੱਪੇ ਦੇ ਵਿੱਚ ਉਹ ਕਾਫੀ ਐਡਵਾਂਸ ਸ਼ਹਿਰ ਹੈ। ਮਤਲਬ ਉਹਦੇ ਵਿੱਚ ਗਲੀਆਂ ਨੇ, ਉਹਦੇ ਵਿੱਚ ਬਾਕਾਇਦਾ ਜਿਹੜੇ ਨੇ ਉਹ ਗੁਸਲਖਾਨੇ ਨੇ, ਨਹਾਉਣ ਦੀਆਂ ਥਾਵਾਂ ਨੇ, ਗੱਲਾਂ ਜਮ੍ਹਾਂ ਕਰਨ ਦੀਆਂ ਥਾਵਾਂ ਨੇ ਵਗੈਰਾ ਵਗੈਰਾ, ਜਿਹਦਾ ਮਤਲਬ ਹੈ ਕਿ ਇੱਕ ਪੂਰਾ ਸ਼ਹਿਰ ਸੀ। ਅੱਛਾ, ਉਹ ਮੈਂ ਤੁਹਾਨੂੰ ਦਿਲਚਸਪ ਗੱਲ ਦੱਸਾਂ ਕਿ ਸਾਡਾ ਪਿੰਡ ਜਿਹੜਾ ਨਾ ਉਹ ਹੜੱਪੇ ਤੋਂ ਸਮਝ ਲਓ ਕੋਈ 25-30 ਮੀਲ ਦੂਰ ਹੈ ਅਤੇ ਸਾਡੇ ਪਿੰਡ ਦਾ ਜਿੱਥੇ ਕਬਰਸਤਾਨ ਹੈ ਉਹਨੂੰ ਜਦੋਂ ਉੱਥੇ ਕਬਰਾਂ ਕੱਢਣ ਲਈ ਜਦੋਂ ਲੋਕ ਪੁੱਟਦੇ ਨੇ ਨਾ ਅਤੇ ਉਹਦੇ ਥੱਲਿਓਂ ਵੀ ਪੁਰਾਣਾ ਅਨਾਜ ਔਰ ਉਹਦੇ ਥੱਲਿਓਂ ਸਿੱਕੇ ਨਿਕਲਦੇ ਨੇ ਅਤੇ ਮੇਰਾ ਆਪਣਾ ਇਹ ਖਿਆਲ ਹੈ ਕਿ ਇਹ ਜਿਹੜੀ ਜਿਹੜਾ ਮੇਰਾ ਪਿੰਡ ਦਾ ਕਬਰਸਤਾਨ ਹੈ ਇਹਦੀ ਖੁਦਾਈ ਤਾਂ ਨਹੀਂ ਹੋਈ, ਲੇਕਿਨ ਇਹ ਹੈ ਕਿ ਇਹ ਵੀ ਉਸ ਦਾ ਕੋਈ ਸਿਲਸਿਲਾ ਹੋਏਗਾ ਹੜੱਪੇ ਦੀ ਸਿਵਿਲਾਈਜੇਸ਼ਨ ਦਾ, ਸਬਰਬਨ ਕਿਸਮ ਦਾ ਏਰੀਆ। ਹਾਂਜੀ, ਉਹਨਾਂ ਲੋਕਾਂ ਨੂੰ ਕੀ ਜਿਹੜੇ ਹੜੱਪੇ ਦੇ ਲੋਕ ਸਨ, ਹੜੱਪੇ ਦੀ ਜਿਹੜੀ ਸਿਵਿਲ ਜਿਹੜੀ ਤਹਿਜ਼ੀਬ ਹੈ ਜਾਂ ਵਸੋਂ ਹੈ ਉਹ ਵੀ ਕਈ ਦਰਜਿਆਂ 'ਚੋਂ ਗੁਜ਼ਰੀ, ਉਹ ਵੀ ਮਤਲਬ 5000 BC ਤੋਂ ਲੈ ਕੇ ਤਾਂ ਸਮਝ ਲਓ 2000 ਜਾਂ 1500 BC ਤੱਕ ਉਹ ਆਈ ਔਰ ਉਹ ਵੀ ਕਈਆਂ ਦਰਜਿਆਂ ਤੋਂ ਗੁਜ਼ਰੀ। ਮਤਲਬ ਉਹ ਵੀ ਇੰਜ ਹੋਇਆ ਹੋਏਗਾ ਕਿ ਪਹਿਲੇ ਤਾਂ ਉਹ ਜਿਹੜੀ ਤਹਿਜ਼ੀਬ ਹੈ ਉਹ ਫੂਡ ਗੈਦਰਰਸ ਦੀ ਹੋਏਗੀ ਜਿਹੜੇ ਸਿਰਫ ਫਿਰ ਤੁਰ ਕੇ ਅਤੇ ਆਪਣੇ ਖਾਣ ਪੀਣ ਲਈ ਚੀਜ਼ਾਂ ਜਮ੍ਹਾਂ ਕਰਦੀਆਂ ਨੇ, ਹੰਟਰਸ ਦੀ ਹੋਏਗੀ। ਠੀਕ ਹੈ ਨਾ ਜੀ, ਔਰ ਇਹ ਕੋਈ ਐਡੀ ਲੰਮੀ ਚੌੜੀ ਇਹਦੇ 'ਤੇ ਗੱਲ ਨਹੀਂ ਹੈ। ਮਿਸਾਲ ਦੇ ਤੌਰ ਦੇ ਉੱਤੇ ਆਪਣਾ ਜਿਹੜੇ ਨਿਜ਼ਾਮਉਦੀਨ ਔਲੀਆ ਨੇ ਉਹ ਕਹਿੰਦੇ ਨੇ ਕਿ ਬਾਬਾ ਫਰੀਦ ਦੇ ਦਰਬਾਰ 'ਤੇ ਈਵਨ 13ਵੀਂ ਸਦੀ 'ਚ ਉਹ ਕਹਿੰਦੇ ਨੇ ਕਿ ਜੰਗਲ ਤੋਂ ਡੇਲੇ ਤੋੜ ਕੇ ਲਿਆਉਂਦੇ ਜਨ ਸੰਦਾਨ ਸਨ ਅਤੇ ਉਹਦੇ ਉੱਤੇ ਗੁਜ਼ਾਰਾ ਹੁੰਦਾ ਸੀ। ਇਹਦਾ ਮਤਲਬ ਹੈ ਕਿ ਜਿਹੜੀ ਫੂਡ ਗੈਦਰਿੰਗ ਹੈ ਜੰਗਲਾਂ ਤੋਂ ਉਹ ਬਹੁਤ ਬਾਅਦ ਤੱਕ ਵੀ ਰਹੀ, ਲੇਕਿਨ ਮਤਲਬ ਇਹ ਹੈ ਕਿ ਪਹਿਲੇ ਤਾਂ ਉਹ ਰਹੀ। ਲੇਕਿਨ ਜਿਵੇਂ ਸ਼ਹਿਰ ਆਬਾਦ ਹੋਇਆ ਔਰ ਜਿਵੇਂ ਜਿਵੇਂ ਉਹਦੇ ਜਿਵੇਂ ਸਿਲਸਿਲਾ ਜਿਵੇਂ ਦਿਸਦਾ ਉਸ ਤੋਂ ਇਹ ਲੱਗਦਾ ਹੈ ਕਿ ਉਸ ਵੇਲੇ ਤੱਕ ਜਿਹੜੀ ਜ਼ਰੀ ਕਾਸ਼ਤ ਹੈ
ਉਹ ਮੁਕੰਮਲ ਤੌਰ ਦੇ ਉੱਤੇ ਡਿਵੈਲਪ ਹੋ ਚੁੱਕੀ ਸੀ ਔਰ ਵਾਫਰ ਮਕਦਾਰ ਦੇ ਵਿੱਚ ਗੱਲਾ ਪੈਦਾ ਹੁੰਦਾ ਸੀ ਜਿਹਦੇ ਨਾਲ ਇਹਨਾਂ ਸ਼ਹਿਰਾਂ ਦੀ ਆਬਾਦੀ ਚੱਲਦੀ ਸੀ ਠੀਕ ਹੈ ਜਿੰਨੇ ਜਿਹੜੀ ਉਹਨਾਂ ਤੋਂ ਜ਼ਿੰਦਾ ਰਹਿੰਦੀ ਸੀ ਠੀਕ ਹੈ ਅਗਰ ਅਗਰ ਐਗਰੇਰੀਅਨ ਡਿਵੈਲਪ ਹੋ ਗਿਆ ਸੀ ਸੁਸਾਇਟੀ ਹੋ ਰਹੀ ਸੀ ਅਤੇ ਇਹਦਾ ਮਤਲਬ ਕਿ ਪਸ਼ੂ ਪਾਲ ਵੀ ਹਾਲੇ ਚੱਲ ਰਿਹਾ ਹੈਗਾ ਨਾ ਨਾਲ ਨਾਲ ਉਹਦਾ ਵੀ ਸਾਰਾ ਅਤੇ ਉਹ ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀ ਉੱਥੇ ਮਿਲ ਰਹੀਆਂ ਨੇ ਇੱਕ ਤਾਂ ਬੈਲ ਵਗੈਰਾ ਜ਼ਰੂਰ ਹੋਏਗਾ ਮੱਝ ਦਾ ਮਸਲਾ ਮਿਲਦਾ ਉਹਦੇ 'ਚ ਬਫਲੋ ਦਾ ਜਿਹੜੀ ਵਾਟਰ ਬਫਲੋ ਹੈ ਉਹਦੇ ਵਿੱਚ ਢੱਗੇ ਦਾ ਮਿਲਦਾ ਹੈ ਯਾਨੀ ਔਕਸ ਦਾ ਠੀਕ ਹੈ ਉਹਦੇ ਵਿੱਚ ਸ਼ੇਰ ਦਾ ਮਿਲਦਾ ਹੈ ਇਹ ਜਿਹੜੀ ਸਾਰੀਆਂ ਸਾਈਟਾਂ ਉਹਨਾਂ ਦੇ ਵਿੱਚ ਇਹ ਇਹਨਾਂ ਜਾਨਵਰਾਂ ਦੀਆਂ ਮੋਹਰਾਂ ਮਿਲਦੀਆਂ ਨੇ ਔਰ ਇਹ ਜਿਹੜੇ ਜਾਨਵਰ ਜਿਹੜੇ ਨੇ ਲੱਗਦਾ ਇਹਨਾਂ 'ਚੋਂ ਕੁਛ ਕਈ ਜਿਹੜੇ ਨੇ ਬਫਲੋ ਵਗੈਰਾ ਨਹੀਂ ਹੈ ਉਹ ਡੋਮੈਸਟੀਕੇਟ ਹੋ ਚੁੱਕੀਆਂ ਹੋਣਗੀਆਂ ਉਸ ਵੇਲੇ ਤੱਕ ਹੋ ਚੁੱਕੀਆਂ ਹੋਣਗੀਆਂ ਲੇਕਿਨ ਇਹ ਹੈ ਕਿ ਉਹਨਾਂ ਲੋਕਾਂ ਦਾ ਨਾਂ ਕੀ ਸੀ ਜਿਹੜੇ ਜਿਹੜੇ ਹੜੱਪਾ ਸਿਵਲਾਈਜੇਸ਼ਨ ਦੇ ਲੋਕ ਸਨ ਉਹਦਾ ਚੂੰਕਿ ਜਿਹੜੀ ਉਹਨਾਂ ਦੀ ਜ਼ਬਾਨ ਹੈ ਜਿਹੜੇ ਕਤਬੇ ਨਿਕਲੇ ਨੇ ਉਹਨਾਂ ਦੀ ਜ਼ਬਾਨ ਜਿਹੜੀ ਹੈ ਉਹ ਡਿਸਾਈਫਰ ਨਹੀਂ ਅੱਜ ਤੱਕ ਹੋ ਸਕੀ ਉਹ ਪੜ੍ਹੀ ਨਹੀਂ ਜਾ ਸਕੀ ਅਤੇ ਇਸ ਵਾਸਤੇ ਉਹਨਾਂ ਦੇ ਉਹਨਾਂ ਨੂੰ ਕੀ ਕਹਿੰਦੇ ਸਨ ਇਹਦੇ ਬਾਰੇ 'ਚ ਵੀ ਕਿਸੇ ਨੂੰ ਕੋਈ ਗੱਲ ਯਕੀਨ ਦੇ ਨਾਲ ਨਹੀਂ ਕਹਿ ਸਕਦੇ ਲੇਕਿਨ ਇਹ ਗੱਲ ਪੱਕੀ ਹੈ ਕਿ ਜਿਹੜੇ ਹੜੱਪੇ ਸਿਵਲਾਈਜੇਸ਼ਨ ਦੇ ਲੋਕ ਸਨ ਉਹਨਾਂ ਦੀ ਜਿਹੜੀ ਕਾਰੋਬਾਰ ਸੀ ਤਜਾਰਤ ਜਿਹੜਾ ਸੀ ਉਹ ਮੈਸੋਪੋਟੇਮੀਆ ਨਾਲ ਹੁੰਦਾ ਸੀ ਮੈਸੋਪੋਟੇਮੀਆ ਜਿਹੜੀ ਸਿਵਲਾਈਜੇਸ਼ਨ ਸੀ ਜਿਹੜੀ ਕਿ ਦਜਲਾ ਅਤੇ ਫਰਾਤ ਦੇ ਵਿਚਕਾਰ ਸੀਗੀ ਜਿਹਨੂੰ ਜਿਹੜੀ ਤਹਿਜ਼ੀਬ ਜਿਹੜੀ ਬਣ ਰਹੀ ਸੀ ਔਰ ਇਹ ਵੀ ਸਾਬਤ ਹੈ ਕਿ ਇਹ ਜਿਹੜੀ ਹੜੱਪਾ ਦੇ ਜਿਹੜੇ ਲੋਕ ਸਨ ਇਹ ਤਜਾਰਤ ਕਰਨ ਲਈ ਉੱਥੇ ਜਾਂਦੇ ਸਨ ਕਿਉਂਕਿ ਉੱਥੇ ਜਿਹੜੀਆਂ ਮੋਹਰਾਂ ਮਿਲੀਆਂ ਨੇ ਮੈਸੋਪੋਟੇਮੀਆ 'ਚ ਉਹ ਇੱਥੋਂ ਦੀਆਂ ਮੋਹਰਾਂ ਉੱਥੇ ਮਿਲੀਆਂ ਨੇ ਔਰ ਇਹ ਵੀ ਲੱਗਦਾ ਕਿ ਰਾਹ ਦੇ ਵਿੱਚ ਉਮਾਨ ਦੇ ਵਿੱਚ ਇਹਨਾਂ ਨੇ ਬਸਤੀਆਂ ਬਣਾਈਆਂ ਸਨ ਜਿੱਥੇ ਕਿ ਇਹ ਰੁਕਦੇ ਸਨ ਡਾਹ 'ਚ ਅੱਛਾ ਉੱਥੇ ਵੀ ਕੋਈ ਨਾ ਕੋਈ ਪੋਕਿਟ ਹੋਣਗੀਆਂ ਬਿਲਕੁਲ ਹੋਣਗੀਆਂ ਉੱਥੇ ਵੀ ਮੇਰੇ ਖਿਆਲ ਖੁਦਾਈ ਹੋਏਗੀ ਤਾਂ ਉੱਥੋਂ ਹੀ ਪਤਾ ਲੱਗੇਗਾ ਆਪਣਾ ਇੱਕ ਜਿਹੜਾ ਹਿਸਟੋਰੀਅਨ ਬਹੁਤ ਜ਼ਰੂਰੀ ਪੜ੍ਹਿਆ ਜਾਣਾ ਚਾਹੀਦਾ ਹੈ ਇਸ ਸਿਲਸਿਲੇ 'ਚ ਉਹਦਾ ਅਸੀਂ ਨਾਂ ਦੱਸ ਦਿੰਦੇ ਹਾਂ ਕਿ ਡੀ ਡੀ ਕੁਸਾਂਬੀ ਜਿਹੜਾ ਹੈ ਹਾਂ ਡੀ ਡੀ ਕੁਸਾਂਬੀ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਉਹਦੀ ਕਿਤਾਬ ਜਿਹੜੀ ਏਨਸ਼ੀਅੰਟ ਇੰਡੀਆ ਉਹ ਜ਼ਰੂਰ ਪੜ੍ਹੀ ਜਾਣੀ ਚਾਹੀਦੀ ਹੈ ਮਿਸਾਲ ਦੇ ਤੌਰ 'ਤੇ ਉਹਨੇ ਮਿਸਲਨ ਉਸ ਜ਼ਮਾਨੇ ਦੇ ਜਿਹੜੇ ਕਾਰੋਬਾਰ ਨੇ ਜਿਹੜਾ ਕਾਰੋਬਾਰ ਹੁੰਦਾ ਸੀ ਮੈਸੋਪੋਟੇਮੀਆ ਔਰ ਹੜੱਪਾ ਸਿਵਲਾਈਜੇਸ਼ਨ ਦੇ ਦਰਮਿਆਨ ਉਹਨਾਂ ਨੂੰ ਉਹਨੇ ਕਿਹਾ ਕਿ ਉਹਦੇ ਵਿੱਚ ਮਿਸਾਲ ਦੇ ਤੌਰ 'ਤੇ ਜਿਹੜੇ ਜਹਾਜ਼ ਨੇ ਉਹ ਸਮੁੰਦਰ ਦੇ ਕੰਢਿਆਂ ਦੇ ਨਾਲ ਨਾਲ ਚੱਲਦੇ ਸਨ ਅਤੇ ਜਦੋਂ ਕੋਈ ਤੂਫਾਨ ਆ ਜਾਂਦਾ ਸੀ ਅਤੇ ਤੂਫਾਨ ਦੇ ਨਾਲ ਜਹਾਜ਼ ਜਿਹੜਾ ਉਹ ਕੰਢੇ ਤੋਂ ਹਟ ਜਾਂਦਾ ਸੀ ਉਹ ਸਮੁੰਦਰ ਦੇ ਵਿੱਚ ਚੱਲ ਜਾਂਦਾ ਸੀ ਫਿਰ ਉਹਦੇ 'ਚ ਮਸਲਾ ਪੈਦਾ ਹੁੰਦਾ ਸੀ ਕਿ ਜਹਾਜ਼ ਜਿਹੜੇ ਚਲਾਉਣ ਵਾਲੇ ਉਹਨਾਂ ਨੂੰ ਪਤਾ ਨਹੀਂ ਸੀ ਲੱਗਦਾ ਜ਼ਮੀਨ ਕਿੱਥੇ ਹੈ ਫਿਰ ਉੱਥੋਂ ਕਾਂ ਛੱਡਦੇ ਸਨ ਬਿਲਕੁਲ ਉਹ ਕਾਂ ਛੱਡਦੇ ਸਨ ਅਤੇ ਕਾਂ ਜਿੱਧਰ ਨੂੰ ਜਾਂਦਾ ਸੀ ਫਿਰ ਉੱਧਰ ਨੂੰ ਉਹ ਜਾਂਦੇ ਸਨ ਕਿਉਂਕਿ ਜ਼ਮੀਨ ਉਸ ਪਾਸੇ ਹੁੰਦੀ ਸੀ ਅਤੇ ਕਾਂ ਜਿਹੜਾ ਆਉਣ ਦਾ ਮੁਹਾਵਰਾ ਹੈ ਨਾ ਕਿ ਕਾਂ ਆਉਂਦਾ ਅਤੇ ਮਹਿਮਾਨ ਆਉਂਦਾ ਹੈ ਇਹ ਉਸ ਜ਼ਮਾਨੇ ਤੋਂ ਬਣਿਆ ਠੀਕ ਹੈ ਨਾ ਮੇਰੇ ਖਿਆਲ ਬਾਬਾ ਫਰੀਦ ਨੇ ਵੀ ਇਹਦੇ ਸ਼ਾਇਦ ਕਿਤੇ ਕੀਤਾ ਨਹੀਂ ਉਹ ਹੋਰ ਮਹੀਨਿਆਂ 'ਚ ਕੀਤਾ ਉਹ ਹੋਰ ਮਹੀਨਿਆਂ 'ਚ ਉਹਨਾਂ ਮਹੀਨਿਆਂ 'ਚ ਨਹੀਂ ਹੋਇਆ ਲੇਕਿਨ ਇਹ ਫੋਕ ਜਿਹੜੀ ਸਾਡੇ ਗੀਤ ਨੇ ਪੁਰਾਣੇ ਉਹਨਾਂ ਵਿੱਚ ਕਾਂ ਜਿਹੜਾ ਜਿਹੜਾ ਉਹ ਪ੍ਰਾਹੁਣੇ ਦੇ ਆਉਣ ਦੀ ਜਿਹੜੀ ਅਲਾਮਤ ਹੈ ਉਹ ਦੱਸੀ ਜਾਂਦੀ ਹੈ ਲੇਕਿਨ ਇਹ ਕਿ ਇਤਨੀ ਕੁ ਉਹ ਹੋ ਚੁੱਕੇ ਹੌਸਨ ਸਟਰੋਂਗ ਕਿ ਉਹਨਾਂ ਨੇ ਆਖਰ ਜਹਾਜ਼ ਬਣਾਇਆ ਹੋਏਗਾ ਨਾ ਜੀ ਫਿਰ ਜਹਾਜ਼ ਬਣਾ ਕੇ ਭਾਵੇਂ ਕੱਢੇ ਤਾਂ ਚੱਲ ਰਹੇ ਹੋਣ ਲੇਕਿਨ ਉਹਦੇ 'ਤੇ ਉਸ 'ਤੇ ਉਹ ਇਤਨਾ ਪਾਰ ਚੁੱਕ ਸਕਦਾ ਹੋਏਗਾ ਉਤਨਾ ਉਹ ਕਰ ਸਕਦਾ ਹੋਏਗਾ ਤਾਂ ਉਹ ਇਤਨੀ ਕੁ ਐਡਵਾਂਸ ਜ਼ਰੂਰ ਸੀ ਸੁਸਾਇਟੀ ਹੋਰ ਜਿਹੜੇ ਮੋਡ ਆਫ ਟਰਾਂਸਪੋਰਟੇਸ਼ਨ ਸੀ ਮਤਲਬ ਘੋੜਾ ਵਗੈਰਾ ਹੈ ਸੀ ਨਹੀਂ ਘੋੜਾ ਨਹੀਂ ਸੀ ਘੋੜਾ ਨਹੀਂ ਇਹ ਤਾਂ ਮੈਂ ਬਾਅਦ 'ਚ ਅਸੀਂ ਗੱਲ ਕਰਨੀ ਹੈ ਇਹ ਜਿਹੜੇ ਜਿਹੜੀ ਮੈਸੋਪੋਟੇਮੀਆ ਤੋਂ ਜਿਹੜੀ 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 ਜ਼ਬਾਨ ਬੋਲੀ ਜਾਂਦੀ ਸੀ ਉਸ ਵੇਲੇ ਉਹਦੇ ਜਿਹੜੇ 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 ਜਿਹੜੀ ਜ਼ਬਾਨ ਉਹ ਪੜ੍ਹੀ ਗਈ ਹੈ ਓਕੇ ਉਹ ਪੜ੍ਹੀ ਗਈ ਹੈ ਔਰ ਉਹਦੇ ਵਿੱਚ ਇਹ ਜ਼ਿਕਰ ਮਿਲਦਾ ਹੈ ਕਿ ਜਿਹੜੇ ਲੋਕ ਹੜੱਪਾ ਸਿਵਲਾਈਜੇਸ਼ਨ ਤੋਂ ਤਜਾਰਤ ਕਰਨ ਆਉਂਦੇ ਸਨ ਮੈਸੋਪੋਟੇਮੀਆ ਉਹਨਾਂ ਨੂੰ ਕਿਹਾ ਜਾਂਦਾ ਸੀ ਮਲੂਹਾ ਅਤੇ ਮਤਲਬ ਉਸ ਦੀ ਜਿਹੜੀ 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 ਹੁਣ ਤੱਕ ਨਾਂ ਤਾਂ ਸਾਡੇ ਸਾਹਮਣੇ ਆਇਆ ਉਹ ਮੈਸੋਪੋਟੇਮੀਆ ਦੇ ਹਵਾਲੇ ਨਾਲ ਜਿਹੜਾ ਪੜ੍ਹਿਆ ਗਿਆ ਉਹ ਮਲੋਹਾ ਲੋਕ ਸਨ ਠੀਕ ਹੈ ਅਤੇ ਇਸ ਲਈ ਅਸੀਂ ਵੀ ਉਹਨਾਂ ਨੂੰ ਮਲੋਹਾ ਹੀ ਜਿਹੜਾ ਉਹ ਸਾਡੇ ਕੋਲ ਵੀ ਹੋਰ ਕੋਈ ਚਾਰਾ ਨਹੀਂ ਹੈ
ਕਿ ਇਸ ਤੋਂ ਇਲਾਵਾ ਅਸੀਂ ਕੋਈ ਹੋਰ ਕਰੀਏ। ਬਟ ਵੀ ਆਲਸੋ ਡੋਂਟ ਨੋ ਕਿ ਮਲੋਹਾ ਦਾ ਮਤਲਬ ਕੀ ਹੈ ਨਾ, ਕਿਆ ਸਟ੍ਰੇਂਜਰਸ ਨੇ ਜਿਹੜੇ ਆ ਰਹੇ ਨੇ, ਇਮੀਗ੍ਰੈਂਟਸ ਨੇ ਜਿਹੜੇ ਆ ਰਹੇ ਨੇ, ਬਾਹਰ ਵਾਲੇ ਨੇ, ਇਹ ਨਹੀਂ ਪਤਾ। ਲੇਕਿਨ ਇਹ ਹੈ ਕਿ ਬਾਹਰ ਡੈਰੋਗੇਟਰੀ ਸੀ, ਮਤਲਬ ਇਹ ਹੈ ਕਿ ਲੇਕਿਨ ਇਹ ਹੈ ਕਿ ਉਹਦਾ ਨਾਂ ਮਲੋਹਾ ਦੇ ਲੋਕ ਜਿਹੜੇ ਨੇ ਉਹ ਲਿਆ ਜਾਂਦਾ, ਔਰ ਇਹ ਵੀ ਗੱਲ ਪੱਕੀ ਹੈ ਕਿ ਤਜਾਰਤ ਜਿਹੜੀ ਸੀ ਉਹ ਉਸ ਵੇਲੇ ਹੋ ਰਹੀ ਸੀ, ਔਰ ਇੱਕ ਪੂਰੀ ਜ਼ਬਾਨ ਜਿਹੜੀ ਲਿਖੀ ਹੋਈ ਮਿਲਦੀ ਹੈ ਤੁਹਾਨੂੰ ਉਹ ਬਣ ਚੁੱਕੀ ਸੀ ਘਰਾਂ ਦੇ ਵਿੱਚ। ਮੈਨੂੰ ਤਾਂ ਜਿਹੜੀ ਉਹ ਹੜੱਪੇ ਦੀ ਦੇ ਵਿੱਚ ਜੋ ਕੁਛ ਨਿਕਲਿਆ ਔਰ ਜਿਸ ਤਰ੍ਹਾਂ ਦਾ ਉਹ ਸ਼ਹਿਰ ਨਜ਼ਰ ਆਉਂਦਾ ਤੁਹਾਨੂੰ ਬਣਿਆ, ਮੈਨੂੰ ਤਾਂ ਇਹ ਲੱਗਦਾ ਕਿ ਮੈਂ ਜਿਹੜਾ 70 ਤੱਕ ਆਪਣਾ ਪਿੰਡ ਵੇਖਿਆ ਉਹ ਮੈਨੂੰ ਲੱਗਦਾ ਕਿ ਉਹ ਤਾਂ ਹੜੱਪੇ ਵਾਲੇ ਸ਼ਹਿਰ ਤੋਂ ਪੁਰਾਣਾ ਸੀ, ਕਿਉਂਕਿ ਜਿਹੜਾ ਸਾਡੇ ਪਿੰਡ ਸਨ ਉਹਨਾਂ ਵਿੱਚ ਆਪਣਾ ਕੱਚੀ ਮਿੱਟੀ ਦੇ ਘਰ ਔਰ ਇੱਕ ਹੀ ਬੂਹਾ ਲੱਗਾ ਹੁੰਦਾ ਸੀ। ਅਤੇ ਲੱਗਦਾ ਇੰਝ ਹੈ ਕਿ ਇਹ ਸਾਰੇ ਦੌਰ ਦੇ ਵਿੱਚ ਕਈ ਹਜ਼ਾਰ ਸਾਲਾਂ 'ਚ ਕੋਈ ਖਾਸ ਤਬਦੀਲੀ ਨਹੀਂ ਆਈ, ਸਵਾਏ ਇਸ 'ਤੇ ਕੁਝ ਚੀਜ਼ਾਂ ਜਿਹੜੀਆਂ ਘਰਾਂ ਦੇ ਵਿੱਚ ਵਰਤਣ ਵਾਲੀਆਂ ਵੱਧਦੀਆਂ ਗਈਆਂ, ਭਾਂਡੇ ਬਦਲਦੇ ਗਏ ਜਾਂ ਐਗਰੀਕਲਚਰ ਦੇ ਵਿੱਚ ਥੋੜ੍ਹੇ ਬਹੁਤੇ ਜਿਹੜੀ ਵਾਈ ਬੀਜੀ ਕਰਨ ਲਈ, ਕਾਸ਼ਤ ਕਰਨ ਲਈ ਚੀਜ਼ਾਂ ਉਹਨਾਂ 'ਚ ਥੋੜ੍ਹੀ ਬਹੁਤ ਤਰੱਕੀ ਹੋ ਗਈ, ਲੇਕਿਨ ਉਸ ਤੋਂ ਇਲਾਵਾ ਮੈਨੂੰ ਲੱਗਦਾ ਕਿ ਇਹ ਉਹਦੀ ਕੰਟੀਨਿਊਟੀ ਸੀ ਸਾਰੀ। ਨਹੀਂ, ਮੈਂ ਇਹ ਪੁੱਛਣ ਲੱਗਾ ਸੀ ਕਿ ਕਿਆ ਇਹਦੀ ਵਜ੍ਹਾ ਇਹ ਵੀ ਤਾਂ ਹੋ ਸਕਦੀ ਹੈ ਕਿ ਇਹ ਉਸ ਦੀ ਕੰਟੀਨਿਊਟੀ ਨਹੀਂ ਹੈ, ਬਲਕਿ ਉਹਦੀ ਵਜ੍ਹਾ ਹੈ ਕਿ ਇੱਕ ਪੂਰੀ ਸਿਵਲਾਈਜੇਸ਼ਨ ਡਿਵੈਲਪ ਹੋਈ, ਫਿਰ ਬਿਲਕੁਲ ਨਿਸ਼ਤੋ ਨਾਬੂਦ ਹੋ ਗਈ, ਖਤਮ ਹੋ ਗਈ, ਅਤੇ ਫਿਰ ਜਿਹੜਾ ਬੰਦਾ ਹੈ ਉਹਨੇ ਦੁਬਾਰਾ ਸ਼ੁਰੂ ਕੀਤਾ। ਨਹੀਂ, ਇਹ ਨਹੀਂ ਹੋਇਆ, ਬਲਕਿ ਜਿਹੜੀ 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 ਹੁਣ ਤੱਕ ਜਿਹੜੀ ਐਵੀਡੈਂਸ ਮਿਲੀ ਹੈ ਉਹ ਇਹ ਮਿਲੀ ਹੈ ਕਿ ਇੱਕ ਤਾਂ ਹੈ ਕਿ ਜਿਹੜੀ ਹੁਣ ਅਸੀਂ ਇਸ ਗੱਲ 'ਤੇ ਆ ਜਾਂਦੇ ਹਾਂ ਕਿ ਜਿਹੜੀ ਹੜੱਪਾ ਦੀ ਸਿਵਲਾਈਜੇਸ਼ਨ ਹੈ ਉਹ ਤਬਾਹ ਕਿਉਂ ਹੋਈ, ਇਹਦੇ ਉੱਤੇ ਕਈ ਤਰ੍ਹਾਂ ਦੇ ਖਿਆਲਾਤ ਪਾਏ ਜਾਂਦੇ ਨੇ। ਮਸਲਨ ਸ਼ੁਰੂ ਵਿੱਚ ਤਾਂ ਇਹ ਕਿਹਾ ਜਾਂਦਾ ਸੀ ਕਿ ਜੀ ਇਹ ਏਰੀਅਨ ਜਿਹੜੇ ਸਨ ਉਹਨਾਂ ਦੇ ਹਮਲਿਆਂ ਦੇ ਨਾਲ ਤਬਾਹ ਹੋਈ, ਮਤਲਬ ਗੈਰਸਨ ਨੇ ਜਿਹੜਾ ਕਿਹਾ, ਉਹਨੇ ਕਿਹਾ ਕਿ ਜੀ ਇਹ ਸਾਰੀ ਤਹਿਜ਼ੀਬ ਜਿਹੜੀ ਹੈ ਇਹਦੀ ਤਬਾਹੀ ਦਾ ਜ਼ਿੰਮੇਦਾਰ ਇੰਦਰ ਹੈ, ਇੰਦਰ ਜਿਹੜਾ ਕਿ ਆਰ ਏਰੀਅਨਸ ਦਾ ਗਾਡ ਸੀ, ਠੀਕ ਹੈ ਨਾ। ਲੇਕਿਨ ਇਹ ਹੈ ਕਿ ਜਿਹੜੀ ਮਿਲੀ ਹੈ ਦੂਜੀਆਂ ਸ਼ਹਾਦਤਾਂ ਜਿਹੜੀਆਂ ਮਿਲੀਆਂ ਨੇ ਔਰ DNA ਟੈਸਟ ਨਾਲ ਜਿਹੜੀਆਂ ਮਿਲੀਆਂ ਨੇ ਉਹ ਤੋਂ ਇਹ ਪਤਾ ਲੱਗਦਾ ਹੈ ਕਿ ਏਰੀਅਨਸ ਤੋਂ ਆਉਣ ਤੋਂ ਪਹਿਲਾਂ ਜਿਹੜੀ ਹੜੱਪਾ ਸਿਵਲਾਈਜੇਸ਼ਨ ਹੈ ਉਹ ਮੁੱਕਣ ਦੇ ਕਰੀਬ ਆ ਚੁੱਕੀ ਸੀ, ਔਰ ਉਹਦੀ ਵਜ੍ਹਾ ਇਹ ਦੱਸੀ ਜਾ ਰਹੀ ਹੈ ਜਿਹੜੀ ਹੁਣ ਜਿਹਦੇ ਉੱਤੇ ਤਕਰੀਬਨ ਸਾਰਿਆਂ ਦਾ ਇਤਫਾਕ ਹੁੰਦਾ ਜਾ ਰਿਹਾ ਹੈ ਕਿ ਉਹਦੀ ਵਜ੍ਹਾ ਇਹ ਸੀ ਕਿ 1000 ਸਾਲ ਦਾ ਕੈਦ ਪਿਆ, 1000 ਸਾਲ ਦਾ, ਇਹ ਬੜਾ ਲੰਬਾ ਕੈਦ, ਬਹੁਤ ਲੰਬਾ ਕੈਦ, 2 ਸਾਲ ਦਾ ਨਹੀਂ, 100 ਸਾਲ ਦਾ ਨਹੀਂ, ਮਤਲਬ ਨਹੀਂ 100 ਸਾਲ ਦਾ ਨਹੀਂ, 1000 ਸਾਲ ਦਾ ਕੈਦ ਪਿਆ, ਔਰ ਉਸ ਕੈਦ ਦੇ ਵਿੱਚ ਜਿਹੜਾ ਹੈ ਉਹ ਮੈਸੋਪੋਟੇਮੀਆ ਔਰ ਹੜੱਪਾ ਸਿਵਲਾਈਜੇਸ਼ਨ ਦੇ ਜਿਹੜੇ ਸ਼ਹਿਰ ਸਨ ਉਹ ਉਜੜ ਗਏ। ਠੀਕ ਹੋ ਗਿਆ। ਹੁਣ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਇਹ ਲੋਕ ਸਨ ਜਿਹੜੇ ਹੜੱਪਾ ਦੀ ਸਿਵਲਾਈਜੇਸ਼ਨ ਦੇ ਜਿਹੜੇ ਪੰਜਾਬ ਔਰ ਇਸ ਏਰੀਆ ਦੇ ਵਿੱਚ ਜਿਹੜੇ ਲੋਕ ਰਹਿੰਦੇ ਸਨ ਇਹ ਕਿੱਥੇ ਗਏ, ਕਿਆ ਮਤਲਬ ਸਾਰੇ ਮੁੱਕ ਗਏ, ਇਹ ਗਏ ਹੋਣਗੇ ਸਾਊਥ ਵੱਲ। ਹਾਂਜੀ, ਇਹ ਫਿਰ ਇਹ ਕਿਹਾ ਜਾਂਦਾ ਹੈ ਕਿ ਇਹ ਫਿਰ ਇੱਥੋਂ ਸਾਊਥ ਵੱਲ ਗਏ, ਸਾਰੇ ਨਹੀਂ ਗਏ ਲੇਕਿਨ ਇਹਨਾਂ 'ਚੋਂ ਬਹੁਤ ਵੱਡਾ ਹਿੱਸਾ ਜਿਹੜਾ ਉਹ ਸਾਊਥ ਵੱਲ ਜਾਣਾ ਸ਼ੁਰੂ ਹੋ ਗਿਆ। ਔਰ ਉਹ ਇਹ ਕਿਹਾ ਜਾਂਦਾ ਹੈ ਕਿ ਉਹਨਾਂ 2 ਰੂਟਸ ਦੇ ਤਹਿਤ ਉਹ ਗਏ ਉੱਧਰ, ਇੱਕ ਤਾਂ ਸਮੁੰਦਰ ਦੇ ਨਾਲ ਨਾਲ ਕੋਸਟਲ ਰੂਟ ਜਿਹਨੂੰ ਕਹਿੰਦੇ ਨੇ, ਦੂਸਰਾ ਇਨਲੈਂਡ। ਔਰ ਉਹਦੀ ਉਹਨਾਂ ਨੇ ਸ਼ਹਾਦਤ ਇਹ ਦਿੱਤੀ ਹੈ ਕਿ ਜਿਹੜੀ ਕੋਸਟਲ ਰੂਟ ਦੇ ਰਾਹੀਂ ਗਏ ਇੱਥੋਂ ਦੇ ਲੋਕ ਉੱਧਰ ਨੂੰ, ਉਹਨਾਂ ਨੇ ਰਾਹ ਵਿੱਚ, ਜ਼ਾਹਰ ਗੱਲ ਹੈ ਉਹ ਕਈ ਹਜ਼ਾਰ ਸਾਲਾਂ ਵਿੱਚ ਉੱਥੇ ਪਹੁੰਚੇ, ਕੋਈ 100 ਸਾਲ 'ਚ ਤਾਂ ਨਹੀਂ ਪਹੁੰਚ ਗਏ, ਉਹ ਕਈ ਹਜ਼ਾਰ ਸਾਲਾਂ 'ਚ ਪਹੁੰਚੇ, ਰਸਤੇ 'ਚ ਉਹਨਾਂ ਨੇ ਬਸਤੀਆਂ ਵੀ ਬਣਾਈਆਂ ਔਰ ਅਖੀਰ ਉੱਥੇ ਜਾ ਕੇ ਉਹਨਾਂ ਨੇ ਜਿਹੜੀ ਹੈ ਉਹ ਉੱਥੇ ਵੀ ਲੋਕ ਜਿਹੜੀ ਹੈ ਉਹਨਾਂ ਦੀ ਜ਼ਬਾਨ ਬੋਲਦੇ ਹੋਣਗੇ ਪਹਿਲੇ ਤੋਂ ਜਾਂ ਉਸ ਤਰ੍ਹਾਂ ਦੀ ਕੋਈ ਜ਼ਬਾਨ ਬੋਲਦੇ ਹੋਣਗੇ। ਅਤੇ ਜਿਹੜੀ ਰਸਤੇ 'ਚ ਬਸਤੀਆਂ ਬਣਾਈਆਂ ਉਹਨਾਂ ਦੇ ਜਿਹੜੇ ਨਾਂ ਨੇ ਬਹੁਤ ਸਾਰੀਆਂ ਬਸਤੀਆਂ ਦੇ ਉਹ ਸਾਊਥ ਇੰਡੀਅਨ ਨਾਵਾਂ ਜਿਹੜੇ ਨੇ ਉਹਨਾਂ ਦੇ ਨਾਲ ਮਿਲਦੇ ਨੇ। ਮਿਸਾਲ ਦੇ ਤੌਰ 'ਤੇ ਪੰਜਾਬੀ ਔਰ ਬਾਕੀਆਂ ਜ਼ਬਾਨਾਂ 'ਚ ਇਸ ਇਲਾਕੇ ਦੀਆਂ 'ਚ ਵਾਲੀ ਜਿਹੜਾ ਹੈ ਮਤਲਬ ਰਾਹ ਵਾਲੀ, ਵਧਾਵਾ ਸਿੰਘ ਵਾਲੀ ਜਿਵੇਂ ਮੈਂ ਕਿਤਾਬ 'ਚ ਜ਼ਿਕਰ ਕੀਤਾ ਹੈ ਕਿ ਪਿੰਡ ਦੇ ਨਾਂ ਜਾਂ ਸ਼ਹਿਰ ਦੇ ਨਾਂ ਨਾਲ ਵਾਲੀ ਲਾ ਕੇ ਅਤੇ ਉਹਨੂੰ ਇੱਕ ਨਾਂ ਦਿੱਤਾ ਜਾਂਦਾ ਹੈ, ਇਹ ਤਾਮਿਲ ਤੋਂ ਆਇਆ, ਤਾਮਿਲ ਵਿੱਚ ਉਹਨੂੰ ਪਾਲੀ ਕਹਿੰਦੇ ਨੇ।
ਤੇ ਇਸ ਤਰ੍ਹਾਂ ਦੇ ਨਾਂ ਜਿਹੜੇ ਨੇ ਉਹ ਇਸ ਹੜੱਪੇ ਦੀ ਸਿਵਲਾਈਜੇਸ਼ਨ ਤੋਂ ਲੈ ਕੇ ਸਾਊਥ ਤੱਕ ਰਾਹ ਦੇ ਵਿੱਚ ਮੌਜੂਦ ਨਹੀਂ ਹੈ ਥਾਵਾਂ ਜਿਹਨਾਂ ਦੇ ਨਾਲ ਵਾਲੀ ਨੇ। ਇਹ ਤੋਂ ਉਹਨਾਂ ਨੇ ਇਹ ਅੰਦਾਜ਼ਾ ਲਾਇਆ ਕਿ ਇਹ ਇਸ ਰਸਤੇ ਤੋਂ ਉੱਥੇ ਚਲੇ ਗਏ ਸਨ। ਸੋ ਇਹ ਗੱਲ ਤਕਰੀਬਨ ਸਾਬਤ ਹੈ ਕਿ ਉਹ ਲੋਕ ਜਿਹੜੇ ਸਨ ਉਹਨਾਂ ਵਿੱਚੋਂ ਬਹੁਤੇ ਜਿਹੜੇ ਨੇ ਉਹ ਸਾਊਥ ਵਿੱਚ ਚਲੇ ਗਏ, ਔਰ ਲੇਕਿਨ ਸਾਰੇ ਨਹੀਂ ਗਏ, ਬਹੁਤ ਸਾਰੇ ਇੱਥੇ ਰਹਿ ਗਏ। ਔਰ ਜਦੋਂ ਆਪਣਾ ਏਰੀਅਨਸ ਜਿਹੜੇ ਨੇ 1500 ਸਾਲ BC ਪਹਿਲੇ ਜਾਂ 2000 BC ਤੋਂ ਜਿਹੜੇ ਨੇ ਉਹ ਵੀ ਜਿਹੜੇ ਨੇ ਉਹ ਇੱਕ ਵਾਰੀ ਨਹੀਂ ਆ ਗਏ, ਉਹ ਵੀ ਟੁੱਟਿਆਂ ਜਾ ਰਹੇ ਸਨ, ਉਹ ਵੀ ਟੁੱਟਿਆਂ ਜਾ ਰਹੇ ਸਨ। ਔਰ ਉਹ ਵੀ ਉਸ ਹਿੱਸੇ 'ਚੋਂ ਆਏ ਜਿਹਨੂੰ ਇੰਡੋ ਯੂਰੋਪੀਅਨ ਕਹਿੰਦੇ ਨੇ, ਜਿਹੜਾ ਕਿ ਜਿਹਨੂੰ ਕਿ ਹੁਣ ਇਰਾਨ ਕਿਹਾ ਜਾਂਦਾ ਹੈ, ਉਸ ਇਲਾਕੇ ਦੇ ਵਿੱਚੋਂ ਉਹ ਆਏ। ਔਰ ਉਹਨਾਂ ਵਿੱਚੋਂ ਦੋ ਸ਼ਾਖਾ ਬਣੀਆਂ, ਇੱਕ ਸ਼ਾਖ ਜਿਹੜੀ ਹੈ ਜਿਹੜੀ ਕਿ ਪੰਜਾਬ ਵੱਲ ਨੂੰ ਆਈ, ਜਿਹਨੂੰ ਅੱਜ ਕੱਲ੍ਹ ਪੰਜਾਬ ਕਿਹਾ ਜਾਂਦਾ। ਇਹ ਜਿਹੜਾ ਪੰਜਾਬ, ਇਹ ਤਾਂ ਬਹੁਤ ਬਾਅਦ ਦਾ ਨਾਂ ਹੈ ਨਾ, ਉਸ ਵੇਲੇ ਤਾਂ ਜਿਹੜੀ ਤਹਿਜ਼ੀਬ ਜਿਹੜੀ ਜਿਹਨੂੰ ਅਸੀਂ ਪੰਜਾਬ ਕਹਿੰਦੇ ਹਾਂ ਉਹ ਅਫਗਾਨਿਸਤਾਨ ਵਿੱਚ ਸ਼ਾਮਿਲ ਸੀ, ਉਹਦੇ 'ਚ ਇਰਾਨ ਵੀ ਸੀ, ਇਰਾਨ ਵੀ ਸੀ ਉਹਦੇ 'ਚ ਸਾਰਾ ਇਸ ਇਲਾਕੇ ਨੂੰ ਸ਼ਾਇਦ ਸ਼ੁਰੂ 'ਚ ਸਪਤ ਸਿੰਧੂ ਕਹਿੰਦੇ ਸਨ, ਸਪਤ ਸਿੰਧੂ ਵੀ ਕਹਿੰਦੇ ਸਨ। ਅੱਛਾ, ਉਹਨਾਂ ਵਿੱਚੋਂ ਇੱਕ ਸ਼ਾਖ ਜਿਹੜੀ ਉਹ ਇੱਧਰ ਆਈ, ਦੂਜੀ ਸ਼ਾਖ ਜਿਹੜੀ ਹੈ ਉਹ ਅਲਾਸਕਾ ਦੇ ਰਸਤੇ ਉਹ ਯੂਰਪ ਗਈ। ਹਾਂ ਠੀਕ ਹੈ, ਠੀਕ ਹੈ ਨਾ ਜੀ। ਅਤੇ ਉਹਨਾਂ ਇਹਨਾਂ ਦੋਵਾਂ ਦੀ ਜਿਹੜੀ ਇੰਡੋ ਯੂਰੋਪੀਅਨ ਲੈਂਗੁਏਜਸ ਜਿਹੜੀਆਂ ਨੇ, ਜਿਹੜੀਆਂ ਹਿੰਦੁਸਤਾਨ ਦੀਆਂ ਜ਼ਬਾਨਾਂ ਨੇ ਸੰਸਕ੍ਰਿਤ ਬੇਸਡ, ਔਰ ਜਿਹੜੀਆਂ ਯੂਰਪ ਦੀਆਂ ਜ਼ਬਾਨਾਂ ਨੇ, ਉਹਨਾਂ ਵਿੱਚ ਸਾਂਝ ਇਸ ਵਾਸਤੇ ਹੈ ਕਿ ਇਹ ਲੋਕ ਇੱਕ ਹੀ ਜਗ੍ਹਾ ਤੋਂ ਓਰਿਜਨੇਟ ਹੋਏ ਔਰ ਹੋ ਕੇ ਉਹ ਉੱਧਰ ਨੂੰ ਗਏ। ਸਾਨੂੰ ਪੰਜਾਬ ਦੇ ਸਿਲਸਿਲੇ ਵਿੱਚ, ਕਿਉਂਕਿ ਜਿਹੜੇ ਜਦੋਂ ਏਰੀਅਨਸ ਆ ਗਏ ਅਤੇ ਉਹਨਾਂ ਨੇ ਆ ਕੇ ਜਦੋਂ, ਪਹਿਲੀ ਗੱਲ ਤਾਂ ਇਹ ਹੈ ਕਿ ਏਰੀਅਨਸ ਜ਼ਿਆਦਾ ਜਿਹੜੀ ਕਿਹਾ ਜਾ ਰਿਹਾ ਉਹ ਇਹ ਹੈ ਕਿ ਜਿਹੜੇ ਏਰੀਅਨਸ ਨੇ ਉਹ ਮਰਦਾਂ ਦੀ ਸ਼ਕਲ ਦੇ ਵਿੱਚ ਬਹੁਤੇ ਆਏ। ਅੱਛਾ, ਮਤਲਬ ਹਮਲਾਵਰ ਹੋਏ ਨਾ ਫਿਰ? ਨਹੀਂ, 14-15 ਸਾਲ ਦੀ ਉਮਰ 'ਚ ਜਿਹੜੇ ਨੇ ਉਹ ਵਾਰੀਅਰ ਬਣ ਜਾਂਦੇ ਸਨ ਉਸ ਵੇਲੇ, ਕਿਉਂਕਿ ਐਵਰੇਜ ਤੋਂ ਉਮਰ ਹੀ 32-33 ਸਾਲ ਸੀਗੀ, ਅਤੇ ਉਹ ਬਾਹਰ ਜਾਣਾ ਸ਼ੁਰੂ ਕਰ ਦਿੰਦੇ ਸਨ। ਸੋ ਉਹ ਕਾਫਲਿਆਂ ਦੀ ਸ਼ਕਲ ਦੇ 'ਚ, ਲੇਕਿਨ ਇਹ ਜਿਹੜੇ ਆਏ ਸਨ ਇਹ ਇਹਨਾਂ ਨੇ ਆ ਕੇ ਹੌਲੀ ਹੌਲੀ ਇਹ ਜਿਹੜੇ ਸਨ ਇਹ ਪਾਸਟਰਲ ਸਨ, ਮਤਲਬ ਇਹ ਡੰਗਰ ਚਾਰਦੇ ਸਨ ਔਰ ਡੰਗਰਾਂ ਨੂੰ ਦੇ ਉੱਤੇ ਬੇਸ ਸਨ, ਇਹ ਐਗਰੀਕਲਚਰਿਸਟ ਨਹੀਂ ਸਨ। ਅੱਛਾ, ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਜਿਹੜੀ ਇਹ ਥਿਊਰੀ ਚੱਲ ਰਹੀ ਹੈ ਪੁਰਾਣੀ ਕਿ ਇਹ ਆਰੀਆਵਾਂ ਨੇ ਆ ਕੇ ਤਬਾਹ ਕੀਤਾ ਇਹਨੂੰ ਜਾਂ ਇਹਨੂੰ ਇਹ ਇੱਥੋਂ ਦੇ ਲੋਕ ਸਨ, ਇਹਦੇ ਵਿੱਚ ਫਰਕ ਕਰਨ ਲਈ ਜਿਹੜੇ ਹਿਸਟੋਰੀਅਨਸ ਨੇ, ਜਿਹੜੀ ਨਵੀਂ DN ਨੇ ਜਾਂ ਨਵੇਂ ਸ਼ਹਾਦਤ ਆਈਆਂ ਉਹਨਾਂ ਦੇ ਮੁਤਾਬਕ ਇਹ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੀ ਹੜੱਪਾ ਦੀ ਸਿਵਿਲਾਈਜੇਸ਼ਨ ਹੈ ਉਹਦੇ ਵਿੱਚ ਜਿੰਨੀਆਂ ਵੀ ਸਾਈਟਾਂ ਜਿਹੜੀਆਂ ਨੇ ਉਹ ਖੱਟੀਆਂ ਗਈਆਂ ਨੇ, ਉਹਨਾਂ ਵਿੱਚ ਘੋੜਾ ਨਹੀਂ ਹੈਗਾ, ਕੋਈ ਇੱਕ ਘੋੜਾ ਕਿਸੇ ਇੱਕ ਥਾਂ ਤੋਂ ਉਹਦੀ ਸ਼ਕਲ ਲੱਭੀ ਹੈ, ਲੇਕਿਨ ਉਹ ਵੀ ਉਹਦੇ ਬਾਰੇ 'ਚ ਵੀ ਯਕੀਨ ਨਹੀਂ ਹੈਗਾ ਕਿ ਘੋੜਾ ਹੈ ਕਿ ਨਹੀਂ ਹੈਗਾ, ਘੋੜਾ ਨਹੀਂ ਹੈਗਾ ਉਹਦੇ ਵਿੱਚ ਕਿਤੇ ਵੀ, ਉਹ 'ਚ ਜਾਂ ਮੱਝ ਹੈ ਜਾਂ ਉਹਦੇ ਵਿੱਚ ਢੱਗੇ ਨੇ ਜਾਂ ਉਹਦੇ ਸ਼ੇਰ ਹੈ, ਘੋੜਾ ਨਹੀਂ ਹੈਗਾ। ਲੇਕਿਨ ਜਿਹੜੀ ਆਰੀਆਵਾਂ ਦੀ ਪਹਿਲੀ ਲਿਖਤ ਜਿਹੜੀ ਸਾਹਮਣੇ ਆਈ, ਜਿਹੜੀ ਜਿੱਥੋਂ ਅਸੀਂ ਆਰੀਆਵਾਂ ਨੂੰ ਆਇਡੈਂਟੀਫਾਈ ਕਰਨੇ ਹੈ, ਉਹ ਹੈਗੀ ਹੈ ਰਿਗਵੇਦ। ਉਹਦੇ 'ਚ ਘੋੜਾ ਹੈ ਜੀ, ਰਿਗਵੇਦ ਜਿਹੜੀ ਉਹ ਪੰਜਾਬ 'ਚ ਲਿਖੀ ਗਈ, ਠੀਕ ਹੈ ਨਾ ਜੀ, ਜਿਹਨੂੰ ਅੱਜ ਕੱਲ੍ਹ ਅਸੀਂ ਪੰਜਾਬ ਕਹਿੰਦੇ ਹਾਂ, ਔਰ ਰਿਗਵੇਦ ਦੇ ਵਿੱਚ ਘੋੜਾ ਬਹੁਤ ਹੈ। ਜਾਂ ਉਦੋਂ ਹਿੰਦੁਸਤਾਨ ਕਹਿੰਦੇ ਜੀ, ਰਿਗਵੇਦ ਜਿਹੜੀ ਹੈ ਉਹਦੇ ਵਿੱਚ ਘੋੜਾ ਬਹੁਤ ਹੈ ਔਰ ਰੱਥਾਂ ਦਾ ਬਹੁਤ ਜ਼ਿਕਰ ਹੈ, ਠੀਕ ਹੈ ਨਾ ਜੀ, ਰੱਥਾਂ ਦੇ ਉੱਤੇ ਚੱਲਦੇ ਸਨ, ਘੋੜੇ ਦੇ ਘੋੜਾ ਵਰਤਿਆ ਜਾਂਦਾ ਸੀ, ਘੋੜੇ ਦੀ ਕੁਰਬਾਨੀ ਜਿਹੜੀ ਹੈ ਉਹ ਵੀ ਜਿਹੜੀ ਹੈ ਉਹਦਾ ਬਹੁਤ ਜ਼ਿਕਰ ਹੈ ਉਹਦੇ 'ਚ, ਆਪਣਾ ਰਿਗਵੇਦ ਦੇ ਵਿੱਚ। ਸੋ ਉਹ ਜਿਹੜੀ ਜ਼ਬਾਨ ਲੈ ਕੇ ਆਏ ਨਾਲ, ਉਹਨੂੰ ਅਸੀਂ ਸੰਸਕ੍ਰਿਤ ਜਿਹੜੀ ਉਹ ਬੋਲਦੇ ਸਨ ਉਹ ਸੰਸਕ੍ਰਿਤ ਸੀ, ਪਰ ਉਹ ਸੰਸਕ੍ਰਿਤ ਦੇ ਵੀ ਕੁਝ ਦੋ ਸ਼ੇਡ ਸਨ। ਓਕੇ, ਇੱਕ ਇਹ ਹੋਏਗਾ ਮਿਕਸਚਰ ਹੋਏਗਾ ਇੱਥੇ ਆਉਣ, ਨਹੀਂ ਨਹੀਂ, ਇੱਕ ਜਿਹੜਾ ਹਿੱਸਾ ਸੀ ਜਿਹੜਾ ਕਿ ਪੰਜਾਬ ਔਰ ਗੁਜਰਾਤ ਔਰ ਰਾਜਸਥਾਨ ਔਰ ਇੱਧਰ ਆਇਆ, ਔਰ ਦੂਜਾ ਜਿਹੜਾ ਕਿ ਬੰਗਾਲ ਵੱਲ ਗਿਆ, ਉਹ ਇੱਕ ਦੂਜੇ ਤਰ੍ਹਾਂ ਦੀ ਸੰਸਕ੍ਰਿਤ ਸੀ, ਇਹ ਕੋਈ ਦੂਜੀ ਤਰ੍ਹਾਂ ਦੀ
ਇਹਨਾਂ ਦੇ ਵਿੱਚ ਫਰਕ ਸੀ। ਠੀਕ ਹੈ। ਐਨੀਵੇਜ਼ ਮਸਲਾ ਇਹ ਹੈ ਕਿ ਜਿਹੜੀ ਜਿਹੜੀ ਇੱਕ ਤਾਂ ਘੋੜੇ ਦੀ ਹੋ ਗਈ, ਦੂਜੇ ਉਹ ਕਹਿੰਦੇ ਨੇ ਕਿ ਜਿਹੜੇ ਜਿਹੜੀ ਰਿਗਵੇਦ ਦੇ ਵਿੱਚ ਜਿਹੜੀ ਵਾਇਲੈਂਸ ਹੈ, ਤਸ਼ੱਦਦ ਹੈ, ਲੜਾਈਆਂ ਜਿਹੜੀਆਂ ਨੇ ਉਹ ਬਹੁਤ ਨੇ। ਠੀਕ ਹੈ। ਇੱਕ ਦੂਜੇ 'ਤੇ ਹਮਲਾ ਕਰਨ ਦੀਆਂ ਬਹੁਤ ਗੱਲਾਂ ਨੇ। ਠੀਕ ਹੈ। ਲੇਕਿਨ ਜਿਹੜੀਆਂ ਹੜੱਪੇ ਦੀ ਸਿਵਿਲਾਈਜੇਸ਼ਨ ਦੀਆਂ ਜਿਹੜੀਆਂ ਥਾਵਾਂ ਫੋਲੀਆਂ ਗਈਆਂ ਨੇ ਉਹਨਾਂ ਵਿੱਚ ਕੋਈ ਹਥਿਆਰ ਹਥਿਆਰ ਨਹੀਂ ਮਿਲੇ। ਮਤਲਬ ਇਹ ਹੈ ਕਿ ਉੱਥੇ ਲੱਗਦਾ ਨਹੀਂ ਹੈ ਕੋਈ ਕੋਈ ਫੌਜ ਵੌਜ ਕਿਸਮ ਦੀ ਕੋਈ ਚੀਜ਼ ਸੀ। ਉੱਥੇ ਤੀਰ ਕਮਾਨ ਮਿਲੇ ਨੇ ਜਿਨ੍ਹਾਂ ਨਾਲ ਕਿ ਹੰਟਿੰਗ ਕੀਤੀ ਜਾਂਦੀ ਸੀ। ਸੋ ਇਹ ਵੀ ਇੱਕ ਦੂਜਾ ਫਰਕ ਦੱਸਿਆ ਜਾਂਦਾ ਹੈ। ਲੇਕਿਨ ਕਿਉਂਕਿ ਉਹ ਜ਼ਬਾਨ ਪੜ੍ਹੀ ਨਹੀਂ ਗਈ, ਇਸ ਵਾਸਤੇ ਉਹਦੇ ਬਾਰੇ 'ਚ ਕੋਈ ਪਤਾ ਨਹੀਂ ਹੈ। ਅੱਛਾ, ਮੈਂ ਵਿੱਚ ਤੁਹਾਨੂੰ ਇੱਥੇ ਰੋਕਾਂਗਾ ਕਿ ਫਿਰ ਆਰੀਅਨਸ ਆ ਗਏ ਔਰ ਟੋਟਿਆਂ 'ਚ ਆਏ ਜੋ ਅਸੀਂ ਗੱਲ ਕਰ ਰਹੇ ਸਾਂ, ਇਹਦਾ ਮਤਲਬ ਹੈ ਕਿ ਕਿਸੇ ਨਾ ਕਿਸੇ ਹੱਦ ਤੱਕ ਅਗਰ ਉਹ ਕੋਟ ਐਂਡ ਕੋਟ ਹਮਲਾਵਰ ਦੇ ਤੌਰ 'ਤੇ ਵੀ ਆਏ ਔਰ ਉਹਨਾਂ ਨੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ, ਲੇਕਿਨ ਇਹ ਕਿ ਅਗਰ ਟੋਟਿਆਂ 'ਚ ਵੀ ਆਏ ਨੇ ਤਾਂ ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ 'ਤੇ ਕੋਈ ਨਾ ਕੋਈ ਇੰਟਰੈਕਸ਼ਨ ਤਾਂ ਹੋਏਗਾ ਨਾ ਉੱਥੇ ਜਿਹੜੇ ਲੋਕਲ ਵਸੇ ਹੋਏ ਨੇ ਉਹਨਾਂ ਦੇ ਨਾਲ, ਕੋਈ ਨਾ ਕੋਈ ਜ਼ਬਾਨ ਦੀ ਰਲਤ, ਕੋਈ ਨਾ ਕੋਈ ਰਹਿਣ ਸਹਿਣ ਦੀ ਰਲਤ, ਕੁਝ ਉਹਨਾਂ ਨੇ ਅਡਾਪਟ ਕੀਤਾ ਹੋਣਾ, ਕੋਈ ਇਹਨਾਂ ਨੇ ਕੁਝ ਨਾ ਕੁਝ ਦੇ ਵਿੱਚ ਹੋਇਆ ਹੋਇਆ। ਹਾਂਜੀ ਬਿਲਕੁਲ, ਇਹ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਹੈ ਔਰ ਇਹ ਇਹੋ ਹੀ ਗੱਲ ਹੈਗੀ ਆ ਕਿ ਕਿਆ ਲੋਕਲ ਲੋਕ ਜਿਹੜੇ ਸਨ, ਜਿਹੜੇ ਆਰੀਆਵਾਂ ਦੇ ਆਉਣ ਤੋਂ ਪਹਿਲੇ ਸਨ, ਉਹਨਾਂ ਦੇ ਕੀ ਇਤਿਹਾਸ ਸਨ, ਉਹਨਾਂ ਦੀ ਜ਼ਬਾਨ ਕੀ ਸੀ ਔਰ ਉਹ ਉਹਨਾਂ ਦਾ ਕਿਵੇਂ ਉਹਨਾਂ ਉਹ ਹੈ ਵੀ ਸਨ ਕਿ ਨਹੀਂ ਹੈ ਸਨ। ਅਤੇ ਉਹ ਇੱਕ ਕਿਤਾਬ ਹੈਗੀ ਹੈ ਆਪਣਾ ਆਪਣਾ ਉਹ ਲਿਖੀ ਹੈ ਮਾਲਤੀ ਸ਼ੰਜਜ ਦੀ, ਇਹ ਮੈਨੂੰ ਪ੍ਰੋਨਾਊਂਸ ਪਤਾ ਨਹੀਂ ਮੈਂ ਸਹੀ ਕਰ ਰਿਹਾ ਕਿ ਨਹੀਂ, SHENDGE, ਇਹ ਲਾਸਟ ਨਾਂ ਉਹਦਾ, ਪਹਿਲਾ ਨਾਂ ਮਾਲਤੀ ਹੈ। ਸਿਵਿਲਾਈਜ਼ਡ ਡੈਮਨਸ ਆਫ ਹੜੱਪਾ ਸਿਵਲਾਈਜੇਸ਼ਨ, ਇਹ ਉਸ ਕਿਤਾਬ ਦਾ ਨਾਂ ਹੈਗਾ। ਠੀਕ ਹੈ। ਉਹਦੇ ਵਿੱਚ ਉਹਨੇ ਜਿਹੜੀ ਹੈ ਰਿਗਵੇਦ ਨੂੰ ਪੜ੍ਹ ਕੇ, ਅਤੇ ਰਿਗਵੇਦ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਉਹਨਾਂ ਨੇ ਡੈਮਨਸ ਕਿਹਾ ਸੀ, ਠੀਕ ਹੈ ਨਾ, ਜਿਨ੍ਹਾਂ ਨੂੰ ਉਹਨਾਂ ਨੇ ਸ਼ੈਤਾਨ ਕਿਹਾ ਸੀ, ਬਲਾਵਾਂ ਕਿਹਾ ਸੀ, ਉਹਨਾਂ ਦਾ ਜਿਹੜਾ ਹੈ ਉਹਨਾਂ ਨੂੰ ਉਹਨੇ ਕਿਹਾ ਕਿ ਇਹ ਲੋਕਲ ਲੋਕ ਸਨ। ਓਕੇ, ਇਸ ਲਈ ਉਹਨੇ ਸਿਵਿਲਾਈਜ਼ਡ ਡੀਮਨਸ ਉਹਨੂੰ ਕਿਹਾ ਜੀ, ਜਿਨ੍ਹਾਂ ਦੇ ਹਾਂਜੀ ਜਿਨ੍ਹਾਂ ਦੇ ਆਪਣੇ ਇਤਕਾਦਾਤ ਸਨ, ਜਿਨ੍ਹਾਂ ਦੀ ਆਪਣੀ ਜ਼ਬਾਨ ਸੀ, ਜਿਨ੍ਹਾਂ ਦੀ ਰਹਿਤ ਵਹਿਤ ਜਿਹੜੀ ਸੀ ਉਹ ਮੁਖਤਲਿਫ ਸੀ। ਲਾਜ਼ਾ ਮਿਸਾਲ ਦੇ ਤੌਰ 'ਤੇ ਉਹਨਾਂ ਦਾ ਜਿਹੜਾ ਖੁਦਾ ਸੀ ਉਹਦਾ ਨਾਂ, ਇਹਨਾਂ ਦਾ ਜਿਹੜਾ ਆਉਣ ਵਾਲੇ ਇਹਨਾਂ ਦਾ ਖੁਦਾ ਅਤੇ ਇੰਦਰ ਅਤੇ ਹੋਰ ਨਾਂ ਨੇ, ਉਹਨਾਂ ਦਾ ਜਿਹੜਾ ਖੁਦਾ ਸੀ ਅਸੂਰਾ ਸੀ। ਠੀਕ। ਔਰ ਦੇਵੀਆਂ ਦੀ ਵੀ ਉਹ ਪੂਜਾ ਕਰਦੇ ਸਨ ਜਿਹੜੇ ਲੋਕਲ ਲੋਕ ਸਨ। ਫਿਰ ਇਹ ਹੈ ਕਿ ਫਿਲਸ ਨੂੰ ਕੀ ਕਹੋਗੇ ਤੁਸੀਂ ਆਪਣਾ ਸਿੰਬਲ, ਯਾਨੀ ਜਿਹੜਾ ਉਜ਼ਵੇ ਤਨਾਸਰ ਹੁੰਦਾ, ਹਾਂਜੀ, ਉਹ ਜਿਹੜਾ ਸੀ ਉਹਦੀ ਪੂਜਾ ਵੀ ਉਹ ਕਰਦੇ ਸਨ, ਜਿਹਨੂੰ ਕਿ ਜਿਹੜੀ ਰਿਗਵੇਦ ਦੇ ਪਹਿਲੇ ਹਿੱਸੇ ਨੇ ਜਿਹੜੇ ਪਹਿਲੇ ਆਉਣ ਵਾਲੇ ਲੋਕ ਸਨ ਉਹਨੂੰ ਬਹੁਤ ਉਹਦੇ ਖਿਲਾਫ਼ ਲਿਖਿਆ ਗਿਆ ਕਿ ਇਹ ਬੜੇ ਭੈੜੇ ਲੋਕ ਨੇ। ਇਹਦਾ ਮਤਲਬ ਹੈ ਕਿ ਉਹ ਲੋਕ ਸਨ ਤਾਂ ਉਹਨਾਂ ਨੂੰ ਭੈੜਾ ਕਿਹਾ ਗਿਆ ਨਾ, ਅਤੇ ਜਿਹੜੇ ਜਿਹੜੇ ਏਰੀਅਨਸ ਨੇ ਉਹ ਕਿਸੇ ਦੇ ਖਿਲਾਫ਼ ਲੜ ਰਹੇ ਸਨ ਜਿਨ੍ਹਾਂ ਨੂੰ ਉਹ ਡੈਮਨ ਕਿਹਾ ਗਿਆ, ਔਰ ਉਹਨਾਂ ਡੈਮਨਸ ਉਹ ਲੋਕਲ ਲੋਕ ਸਨ ਜਿਨ੍ਹਾਂ ਦੀ ਕੀਤੀ ਗਈ। ਇਹ ਜਿਹੜੀ ਸਾਰੇ ਤਗਾਰ ਨੇ ਫਿਰ ਉਹ ਅੱਜ ਵੀ ਸਾਨੂੰ ਨਜ਼ਰ ਆ ਜਾਂਦੇ ਨੇ ਨਾ, ਮਤਲਬ ਕਿ ਸ਼ਿਵਲਿੰਗ ਜਿਹੜਾ ਹੈ ਜੀ ਉਦੋਂ ਹੀ ਇੱਕ ਹਾਂ ਉਹ ਮੈਂ ਹਾਂ ਉਹ ਮੈਂ ਇਹੋ ਹੀ ਗੱਲ ਕਰਨ ਲੱਗਾ ਸਾਂ ਕਿ ਬਈ ਉਹ ਫਿਰ ਇਹ ਹੈ ਕਿ ਇਹ ਜਿਹੜੇ ਲੋਕ ਨੇ ਜਿਹੜੇ ਬਾਹਰੋਂ ਆਏ ਅਤੇ ਜਿਹੜੇ ਅੰਦਰ ਆਏ, ਇਹਨਾਂ ਦਾ ਆਪਸ ਜਿਹੜਾ ਮਿਲਾਪ ਹੈ ਉਹ ਹੋਇਆ, ਔਰ ਜ਼ਾਹਰ ਗੱਲ ਆ ਕਿ ਫਿਰ ਜਿਹੜੀ ਐਗਰੀਕਲਚਰ ਸੀ ਜਿਹੜੀ ਕਿ ਲੋਕਲ ਲੋਕਾਂ ਨੂੰ ਆਉਂਦੀ ਸੀਗੀ ਜਿਹੜੇ ਇੱਥੇ ਰਹਿਣ ਵਾਲੇ ਸਨ ਹੜੱਪਾ ਸਿਵਿਲਾਈਜੇਸ਼ਨ ਦੇ, ਉਹਨਾਂ ਨੇ ਉਹਨਾਂ ਦੇ ਐਗਰੀਕਲਚਰ ਦੀਆਂ ਜਿਹੜੀਆਂ ਵਾਈ ਬੀਜੀ ਦੀਆਂ ਜਿਹੜੀਆਂ ਜਿਹੜੀ ਟੈਕਨੀਕ ਜਾਣਕਾਰੀ ਸੀ ਇਹਨੂੰ ਆਉਣ ਵਾਲਿਆਂ ਨੇ ਅਡਾਪਟ ਕਰ ਲਿਆ, ਔਰ ਫਿਰ ਨਵੇਂ ਸਿਰੇ ਤੋਂ ਸ਼ਹਿਰ ਔਰ ਨਵੇਂ ਸਿਰੇ ਤੋਂ ਆਬਾਦੀਆਂ ਬਣਨੀਆਂ ਸ਼ੁਰੂ ਹੋਈਆਂ। ਇਹ ਫਿਰ ਇਹ ਕੋਈ ਇਹਨੂੰ ਕੋਈ 1000-1500 ਸਾਲ ਇਸ ਗੱਲ ਨੂੰ ਲੱਗ ਗਏ। ਠੀਕ ਹੈ। ਸੋ ਇੱਕ ਮਤਲਬ ਹੈ ਕਿ ਅਸੀਂ ਵੈਸੇ ਵੀ ਇੱਕੋ ਹੀ ਟਨਲ 'ਚੋਂ ਤੋਂ ਹਿਸਟਰੀ ਨੂੰ ਦੇਖ ਨਹੀਂ ਸਕਦੇ, ਇਹਦਾ ਮਤਲਬ ਹੈ ਕਿ ਜਿੱਥੇ ਡਿਟੇਰੀਏਸ਼ਨ ਚੱਲ ਰਹੀ ਸੀ ਸੋਸਾਇਟੀ ਦੇ ਅੰਦਰ ਉਸੇ ਟਾਈਮ 'ਤੇ ਹੀ ਮਾਈਗ੍ਰੇਸ਼ਨ ਔਰ ਡਿਫਰੈਂਟ ਜਿਹੜੀ ਹੈ ਇੱਕ ਅਮਲਗਮੇਸ਼ਨ ਜਿਹੜੀ ਹੈ ਉਹ ਇੱਕ ਟਾਈਮ 'ਤੇ ਉਹ ਹੋ ਰਹੀ ਸੀ, ਔਰ ਫਿਰ 2000 ਜਾਂ 1500 'ਚ ਆ ਕੇ ਨਾ ਆਰੀਅਨ ਰਹੇ ਨਾ ਡ੍ਰੈਵਿਡੀਅਨ ਰਹੇ ਜਾਂ ਨਾ ਉਹ ਸਾਰਾ ਕੁਝ। ਹਾਂ, ਮਤਲਬ ਇਹ ਹੈ ਕਿ ਮਿਸਾਲ ਦੇ ਤੌਰ 'ਤੇ ਜਿਹੜਾ ਲੇਟਰ ਹਿੱਸੇ ਨੇ ਰਿਗਵੇਦ ਦੇ ਜਿਹੜੇ ਕਿ ਬਹੁਤ ਬਾਅਦ 'ਚ ਲਿਖੇ ਗਏ, ਯਾਨੀ ਏਰੀਅਨ ਦੇ ਆਉਣ ਦੇ ਕਈ ਸੌ ਸਾਲਾਂ ਬਾਅਦ ਲਿਖੇ ਗਏ,
ਉਹਨਾਂ ਦੀ ਜ਼ਬਾਨ ਜਿਹੜੀ ਹੈ ਉਹ ਜ਼ਬਾਨ ਵੀ ਦੇ ਵਿੱਚ ਵੀ ਲੋਕਲ ਜ਼ਬਾਨ ਦੇ ਲਫ਼ਜ਼ ਆ ਗਏ ਔਰ ਉਹਦੇ ਵਿੱਚ ਜਿਹੜੇ ਲੋਕਲ ਜਿਹੜੀ ਪੂਜਾ ਦੇ ਤਰੀਕੇ ਸਨ ਪੁਰਾਣੇ ਲੋਕਾਂ ਦੇ ਮਸਲਨ ਸ਼ਿਵਲਿੰਗ ਦੀ ਜਿਹੜੀ ਪੂਜਾ ਸੀ ਉਹ ਵੀ ਮਸਲਨ ਉਹਦੇ ਵਿੱਚ ਓਨੀ ਭੈੜੀ ਨਹੀਂ ਹੈ ਸਮਝੀ ਜਾ ਰਹੀ ਬਲਕਿ ਉਹਨੂੰ ਅਡਾਪਟ ਕਰ ਲਿੱਤਾ ਗਿਆ ਬਲਕਿ ਬਾਅਦ ਲੋਕ ਇਹ ਵੀ ਕਹਿੰਦੇ ਨੇ ਕਿ ਜਿਹੜਾ ਆਪਣਾ ਕ੍ਰਿਸ਼ਨ ਹੈ ਕ੍ਰਿਸ਼ਨ ਜਿਹੜਾ ਸਾਂਵਲੇ ਰੰਗ ਦਾ ਖੁਦਾ ਹੈ ਉਹਨੂੰ ਚਿੱਟੇ ਰੰਗ ਦੇ ਜਿਹੜੇ ਏਰੀਅਨਸ ਨੇ ਉਹਨਾਂ ਨੇ ਜੇ ਉਹਦਾ ਮੰਨ ਲੈਣਾ ਇਹ ਸੀ ਕਿ ਇਹ ਜਿਹੜੇ ਪੁਰਾਣੇ ਲੋਕ ਸਨ ਜਿਹੜੇ ਜਿਹਨਾਂ ਦਾ ਰੰਗ ਗੋਰਾ ਨਹੀਂ ਸੀ ਔਰ ਜਿਹੜੇ ਨਵੇਂ ਆਉਣ ਵਾਲੇ ਲੋਕ ਸਨ ਉਹਨਾਂ ਦਾ ਆਪਸ 'ਚ ਮਿਲਾਪ ਦਾ ਨਤੀਜਾ ਸੀ ਸਿਮੂਲੇਸ਼ਨ ਹੋ ਗਈ ਹੈ ਅੱਛਾ ਦੂਜੀ ਗੱਲ ਇਹ ਹੈਗੀ ਹੈ ਕਿ ਹੁਣ ਸਵਾਲ ਇਹ ਹੈ ਕਿ ਇਹ ਜਿਹੜੀ ਸੰਸਕ੍ਰਿਤ ਜਿਹੜੀ ਹੈ ਇਹ 'ਤੇ ਸੰਸਕ੍ਰਿਤ ਜਿਹੜੀ ਆ ਉਹ ਲਿਖੀ ਜਾਂਦੀ ਸੀ ਔਰ ਸੰਸਕ੍ਰਿਤ ਜਿਹੜੀ ਆ ਉਹ ਬੋਲੀ ਜਾਂਦੀ ਸੀ ਔਰ ਸੰਸਕ੍ਰਿਤ ਬੇਸ ਹੈ ਸੀ ਲੇਕਿਨ ਇਹ ਕਿ ਜਿਹੜੀ ਉਸ ਜ਼ਮਾਨੇ ਦੀਆਂ ਲਿਖਤਾਂ ਨੇ ਉਹਦੇ ਵਿੱਚ ਇਹ ਵੀ ਸ਼ੁਰੂ ਦੀਆਂ ਜਿਹੜੀਆਂ ਲਿਖਤਾਂ ਨੇ ਉਹਨਾਂ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜੀ ਸੰਸਕ੍ਰਿਤ ਹੈ ਇਹ ਜਿਹੜੀ ਹੈ ਇਹ ਮਲੀਚ ਲੋਕਾਂ ਦੇ ਨਾਲ ਨਾ ਨਹੀਂ ਬੋਲੀ ਜਾਣੀ ਚਾਹੀਦੀ ਕਲਾਸਿਸ ਬਣ ਗਈਆਂ ਹਾਂ ਔਰਤਾਂ ਨਾਲ ਨਹੀਂ ਮਸਲਨ ਬੋਲੀ ਜਾਏ ਜਿੱਥੋਂ ਇਹ ਨਤੀਜਾ ਕੱਢਿਆ ਜਾਂਦਾ ਕਿ ਔਰਤਾਂ ਜਿਹੜੀਆਂ ਸਨ ਬੀਵੀਆਂ ਉਹ ਇਹਨਾਂ ਨੇ ਆਰੀਆਵਾਂ ਨੇ ਲੋਕਲ ਔਰਤਾਂ ਦੇ ਨਾਲ ਸ਼ਾਦੀ ਕਰ ਲਈ ਸੀ ਇਸ ਵਾਸਤੇ ਉਹਨਾਂ ਨੂੰ ਉਹ ਘਟੀਆ ਸਮਝਦੇ ਸਨ ਠੀਕ ਹੈ ਉਹਨਾਂ ਨਾਲ ਉਹਨਾਂ ਦੀ ਲੋਕਲ ਜ਼ਬਾਨ ਇਸਤੇਮਾਲ ਕਰਦੇ ਹੋਣਗੇ ਆਪ ਆਪਣੇ ਕਮਿਊਨੀਕੇਸ਼ਨ ਲਈ ਉਹਨਾਂ ਨੇ ਲੀਡ ਕਲਾਸ ਅਤੇ ਉਹ ਜਿਹੜੀ ਆਖਿਰ ਜਿਹੜਾ ਇਹ ਕਿਹਾ ਜਾ ਰਿਹਾ ਕਿ ਆਮ ਜਿਹੜੇ ਨੀਚ ਲੋਕ ਨੇ ਜਿਹੜੇ ਜਿਹਨਾਂ ਨੂੰ ਜਿਹੜੇ ਇੰਡੀਜੀਨਸ ਲੋਕ ਹੋਣਗੇ ਇਹਨਾਂ ਦੇ ਨਾਲ ਸੰਸਕ੍ਰਿਤ ਨਹੀਂ ਬੋਲੀ ਜਾਣੀ ਚਾਹੀਦੀ ਇਹਦਾ ਮਤਲਬ ਹੈ ਕਿ ਉਹ ਕੋਈ ਹੋਰ ਜ਼ਬਾਨ ਬੋਲਦੇ ਸਨ ਲਾਜ਼ਮੀ ਗੱਲ ਹੈ ਉਹ ਸੰਸਕ੍ਰਿਤ ਨਹੀਂ ਸੀ ਅੱਛਾ ਇਸ ਦਾ ਜਿਹੜਾ ਹੈਗਾ ਇਹਦਾ ਸਾਨੂੰ ਇਹ ਸਮਝ ਆਉਂਦੀ ਹੈ ਜਿਹੜਾ ਕਿਹਾ ਜਾਂਦਾ ਹੈ ਉਹ ਇਹ ਕਿਹਾ ਜਾਂਦਾ ਹੈ ਕਿ ਇਹ ਜਿਹੜੀ ਜ਼ਬਾਨ ਜਿਹੜੀ ਉਹ ਲੋਕ ਬੋਲਦੇ ਸਨ ਜਿਹੜੀ ਕਿ ਜਿਹੜੀ ਸੰਸਕ੍ਰਿਤ ਦੇ ਲਫ਼ਜ਼ ਰਲ ਗਏ ਹੋਏ ਸਨ ਜਾਂ ਸੰਸਕ੍ਰਿਤ ਦੇ ਨਾਲ ਰਲੇ ਹੋਏ ਲਫ਼ਜ਼ਾਂ ਦੀ ਜ਼ਬਾਨ ਸੀ ਜਿਹੜੀ ਕਿ ਆਮ ਲੋਕ ਬੋਲਦੇ ਸਨ ਉਹਨੂੰ ਕਹਿੰਦੇ ਸਨ ਅਪਭਰਸ਼ਮਾ ਅਪਭਾਸ਼ਾ ਵੀ ਉਹਨੂੰ ਕਹਿੰਦੇ ਨੇ ਯਾਨੀ ਪੋਲੂਟਡ ਲੈਂਗੁਏਜ ਪੋਲੂਟਡ ਲੈਂਗੁਏਜ ਇਹ ਤਾਂ ਬਿਲਕੁਲ ਅਸੀਂ ਮਾਡਰਨ ਹਿਸਟਰੀ ਦਾ ਲਾ ਗਏ ਹਾਂ ਹਾਂ ਮਤਲਬ ਇਹ ਕਿ ਅਪਭਾਸ਼ਾ ਸੀ ਔਰ ਇਹ ਆਮ ਲੋਕ ਜਿਹੜੇ ਸਨ ਉਹ ਬੋਲਦੇ ਸਨ ਉਹਦੇ ਉੱਤੋਂ ਫਿਰ ਪ੍ਰਾਕ੍ਰਿਤ ਬਣੀ ਪ੍ਰਾਕ੍ਰਿਤੀ ਜ਼ਬਾਨਾਂ ਬਣੀਆਂ ਅਤੇ ਉਹਨਾਂ ਵਿੱਚੋਂ ਫਿਰ ਪੰਜਾਬੀ ਬਣੀ ਅਤੇ ਇਹ ਫਿਰ ਦੇਖੋ ਨਾ ਹੁਣ ਜਿਹੜੇ ਅਲੀਟ ਦਾ ਕਲਾਸ ਜਿਹੜੀ ਬਣ ਗਈ ਹੈ ਜਿਹੜੀ ਆਪਸ ਜਿਹੜੀ ਗੁਫ਼ਤਗੂ ਕਰਦੀ ਹੈ ਉਹਨਾਂ ਨੇ ਫਿਰ ਉਹਦਾ ਨਾਂ ਅਪਭਾਸ਼ਾ ਪਾ ਦਿੱਤਾ ਨਾ ਕਿ ਜੀ ਇਹ ਪਲੂਟਿਡ ਹੈ ਹਾਂਜੀ ਅਤੇ ਉਹਨਾਂ ਨੇ ਕਿਹਾ ਨਾ ਹਾਂਜੀ ਹਾਂਜੀ ਆਪਸ ਜਿਹੜੇ ਲੋਕ ਥੱਲੇ ਜਿਹੜੀ ਕਮਿਊਨਿਟੀ ਹੈ ਜਿਹੜੀ ਬੋਲਦੀ ਹੋਏਗੀ ਉਹ ਤਾਂ ਉਹਨੂੰ ਉਸ ਤਰ੍ਹਾਂ ਨਹੀਂ ਕਰੇ ਔਰ ਇਹ ਤਕਰੀਬਨ ਉਹੀ ਹਾਲ ਹੈ ਜੋ ਸਾਡਾ ਹੁਣ ਉਰਦੂ ਦਾ ਅੰਗਰੇਜ਼ੀ ਦਾ ਜਾਂ ਪੰਜਾਬੀ ਦਾ ਹਾਲ ਹੈ ਕਿ ਪੰਜਾਬੀ ਵਾਲਾ ਉਰਦੂ ਬੋਲਣ ਦੀ ਕੋਸ਼ਿਸ਼ ਕਰਦਾ ਉਰਦੂ ਵਾਲਾ ਅੰਗਰੇਜ਼ੀ ਬੋਲਣ ਦੀ ਕੋਸ਼ਿਸ਼ ਕਰਦਾ ਕਿਉਂਕਿ ਉਹ ਮੋਡ ਆਫ ਕਮਿਊਨੀਕੇਸ਼ਨ ਟ੍ਰੇਡ ਐਜੂਕੇਸ਼ਨ ਉਹਦੇ 'ਚ ਜ਼ਿਆਦਾ ਉਹ ਹੈ ਹਾਂ ਲੇਕਿਨ ਇੱਥੇ ਜਿਹੜੀ ਪੰਜਾਬ ਦੀ ਸੁਸਾਇਟੀ ਦੀ ਜਿਹੜੀ ਹੈ ਨਾ ਉਹ ਮਤਲਬ ਇਹ ਹੈ ਕਿ ਕਿਆ ਉਸ ਜ਼ਮਾਨੇ ਜਦੋਂ ਆਰੀਆ ਆਉਣੇ ਸ਼ੁਰੂ ਹੋਏ ਔਰ ਉਹਨਾਂ ਨੇ ਆ ਕੇ ਪੰਜਾਬ 'ਚ ਆਬਾਦੀ ਕੀਤੀ ਅਤੇ ਕਿਆ ਉਸ ਵੇਲੇ ਜ਼ਾਤ ਪਾਤ ਦਾ ਸਿਸਟਮ ਹੈ ਸੀ ਕਿਆ ਚਾਰ ਜ਼ਾਤਾਂ ਬਣ ਚੁੱਕੀਆਂ ਸਨ ਅਤੇ ਹਾਂ ਅਤੇ ਇਹਦੇ ਬਾਰੇ ਇਹ ਕਿਹਾ ਜਾਂਦਾ ਨਾ ਕਿ ਇਹ ਵੀ ਤਾਂ ਕਿਹਾ ਜਾਂਦਾ ਨਾ ਕਿ ਆਰੀਆ ਲੈ ਕੇ ਆਏ ਅਤੇ ਉਹਦੇ ਵਿੱਚ ਇਹ ਜਿਹੜੀ ਹੈ ਤਹਿਕੀਕ ਜਾਂ ਜਿਹੜੀ ਕਾਢ ਹੈ ਉਹ ਇਹ ਦੱਸਦੀ ਹੈ ਕਿ ਆਰੀਆ ਕੋਈ ਨਹੀਂ ਲੈ ਕੇ ਆਏ ਪਹਿਲਾਂ ਤੋਂ ਜ਼ਾਤ ਪਾਤ ਨਹੀਂ ਪਹਿਲਾਂ ਤੋਂ ਨਹੀਂ ਸੀ ਹੈਗੀ ਬਲਕਿ ਜ਼ਾਤ ਪਾਤ ਦਾ ਸਿਸਟਮ ਜਿਹੜਾ ਹੈ ਉਹ ਪਹਿਲੀ ਸਦੀ ਈਸਵੀ ਤੋਂ ਬਾਅਦ ਜਾ ਕੇ ਸ਼ੁਰੂ ਹੋਇਆ ਉਹਦੀ ਅਸੀਂ ਬਾਅਦ 'ਚ ਗੱਲ ਕਰਾਂਗੇ ਇਸ ਵਾਸਤੇ ਇਹਨਾਂ ਦੇ ਵਿੱਚ ਜ਼ਾਤ ਪਾਤ ਦਾ ਕੋਈ ਅਜੇ ਤੱਕ ਸਿਸਟਮ ਆਰੀਆਵਾਂ ਦੇ ਵਿੱਚ ਨਹੀਂ ਸੀ ਹੈਗਾ ਪਰ ਕਿਉਂਕਿ ਉਹ ਆਉਣ ਵਾਲੇ ਜਿਹੜੇ ਸਨ ਉਹ ਉਤਲੇ ਦਰਜੇ ਸਨ ਇਸ ਵਾਸਤੇ ਉਹਨਾਂ ਦੀ ਜ਼ਬਾਨ ਵੀ ਉਤਲੇ ਦਰਜੇ 'ਤੇ ਸਮਝੀ ਗਈ ਉਹਨਾਂ ਦਾ ਦਰਜਾ ਵੀ ਉਤਲੇ ਦਰਜੇ 'ਤੇ ਸਮਝਿਆ ਲੇਕਿਨ ਉਹਨੂੰ ਉਸੇ ਕਲਾਸੀਫਾਈ ਕੀਤਾ ਨਹੀਂ ਗਿਆ ਇਸ ਤਰ੍ਹਾਂ ਹਾਂ ਜ਼ਾਤਾਂ ਦੇ ਵਿੱਚ ਨਹੀਂ ਉਹਨੂੰ ਕੀਤਾ ਗਿਆ ਮਤਲਬ ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋ ਕਿ ਉਹਨਾਂ ਦੇ ਵਿੱਚ ਅਲੀਟ ਵੀ ਹੋਏਗੀ ਔਰ ਉਹਨਾਂ ਦੇ ਵਿੱਚ ਉਤਲੀ ਕਲਾਸ ਬੇਸ ਹੋਏਗੀ ਕਿਉਂਕਿ ਜੇ ਐਗਰੀਕਲਚਰ ਹੋ ਰਿਹਾ ਔਰ ਜੇ ਵਾਫਰ ਮਕਦਾਰ ਦੇ ਵਿੱਚ ਪੈਦਾਵਾਰ ਹੋ ਰਹੀ ਹੈ
ਤੇ ਇਹਦਾ ਮਤਲਬ ਹੈ ਕਿ ਵਿੱਚ ਉਹਦੇ ਵਪਾਰੀ ਵੀ ਹੋਣਗੇ, ਬਾਕੀ ਲੋਕ ਵੀ ਹੋਣਗੇ ਜਿਹੜੇ ਜੇ ਤਬਕੇ ਬਣ ਗਏ ਹੋਣਗੇ, ਤਬਕਾਤੀ ਸਮਾਜ 'ਚ ਹੋਏਗਾ ਉਹ ਆਉਣ ਵਾਲੇ ਸਨ। ਔਰ ਜਿਹੜੇ ਪਹਿਲਾਂ ਤੋਂ ਇੱਥੇ ਮੌਜੂਦ ਲੋਕ ਸਨ ਉਹਨਾਂ ਦੇ ਮਿਲਣ ਦੇ ਨਾਲ ਇੱਕ ਨਵੀਂ ਤਹਿਜ਼ੀਬ ਸ਼ੁਰੂ ਹੋਈ, ਜਿਹਦੇ ਵਿੱਚ ਜ਼ਬਾਨ ਔਰ ਆਈਡੀਆਲੋਜੀ ਜਿਹੜੀ ਹੈ ਉਹ ਦੋਵਾਂ ਦੀ ਮਿਲਣ ਦੇ ਨਾਲ ਬਣੀ। ਔਰ ਉਹਦੀ ਸਾਨੂੰ ਸ਼ਕਲਾਂ ਜਿਹੜੀਆਂ ਨੇ ਉਹ ਇਸ ਇਲਾਕੇ ਦੀਆਂ ਮੁਖਤਲਿਫ ਜ਼ਬਾਨਾਂ 'ਚ ਨਜ਼ਰ ਆਉਂਦੀਆਂ ਨੇ। ਲੇਕਿਨ ਇਹ ਤੋਂ ਇੱਕ ਗੱਲ ਪਤਾ ਲੱਗਦੀ ਹੈ ਕਿ ਜੇ ਅਗਰ ਇੱਕ ਜ਼ਬਾਨ ਜਿਹੜੀ ਹੈ ਉਹ ਸਿਰਫ ਅਲੀਟ ਦੀ ਹੋਵੇ ਤਾਂ ਉਹਦੀ ਉਮਰ ਜਿਹੜੀ ਹੈ ਉਹ ਬਹੁਤੀ ਜ਼ਿਆਦਾ ਨਹੀਂ ਹੁੰਦੀ, ਮਤਲਬ ਉਹਨੇ ਕਿਤੇ ਨਾ ਕਿਤੇ ਜਾ ਕੇ ਮੁੱਕ ਜਾਣਾ ਹੁੰਦਾ ਹੈ, ਜਿਵੇਂ ਸੰਸਕ੍ਰਿਤ ਮੁੱਕ ਗਈ। ਫਿਰ ਅਸੀਂ ਵੇਖਦੇ ਹਾਂ ਕਿ 800 ਸਾਲ ਜਿਹੜੀ ਹੈ ਉਹ ਪੰਜਾਬ ਵਿੱਚ ਔਰ ਪੰਜਾਬ ਤੋਂ ਬਾਹਰ ਫਾਰਸੀ ਜਿਹੜੀ ਆ ਉਹ ਲਿਖੀ ਬੋਲੀ ਗਈ, ਬਿਲਕੁਲ ਇਹੀ ਹਾਲ ਸੀ ਕਿ ਉੱਤੇ ਫਾਰਸੀ ਸੀ ਥੱਲੇ ਲੋਕਲ ਜ਼ਬਾਨਾਂ ਸਨ, ਉਹ ਵੀ ਮੁੱਕ ਗਈ, ਠੀਕ ਹੈ ਨਾ। ਅਤੇ ਇਹ ਜਿਹੜੇ ਹੋਣਾ ਇਹਦਾ ਵੀ ਸ਼ਾਇਦ ਇਹੋ ਇਹਦਾ ਵੀ ਸ਼ਾਇਦ ਜਿਹੜਾ ਮੈਨੂੰ ਲੱਗਦਾ ਹੈ ਕਿ ਇਹਦਾ ਆਖਰ ਨਤੀਜਾ 100 ਸਾਲਾਂ 'ਚ ਜਾਂ 200 ਸਾਲਾਂ 'ਚ ਇਹੋ ਹੀ ਹੋਏਗਾ ਕਿ ਜਿਹੜੀ ਲੋਕਾਂ ਦੀ ਜ਼ਬਾਨ ਹੈ ਉਹ ਫਿਰ ਉੱਤੇ ਜਿਹੜੀ ਆ ਉਹ ਕਿਸੇ ਸ਼ਕਲ 'ਚ ਆ ਜਾਏਗੀ, ਉਹ ਮਿਲੀ ਜੁਲੀ ਹੋਏਗੀ, ਕੀ ਹੋਏਗੀ ਸਾਨੂੰ ਪਤਾ ਨਹੀਂ ਹੈਗਾ। ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਸਾਰੀ ਜਿਹੜੀ ਕਹਾਣੀ ਅਸੀਂ ਅੱਜ ਕੀਤੀ ਹੈ ਇਹਦੇ ਤੋਂ ਇਹ ਪਤਾ ਲੱਗਦਾ ਹੈ ਕਿ ਪੰਜਾਬ ਜਿਹੜਾ ਹੈ ਜਿਹਨੂੰ ਸੁਣ ਅਸੀਂ ਪੰਜਾਬ ਕਹਿੰਦੇ ਹਾਂ ਔਰ ਉਸ ਵੇਲੇ ਜਿਹੜਾ ਥੋੜ੍ਹਾ ਵੱਡਾ ਇਲਾਕਾ ਸੀ ਇਹ ਜਿਹੜਾ ਇਲਾਕਾ ਸੀ ਇਹ ਜਿਹੜਾ ਹੈ ਤਹਿਜ਼ੀਬ ਦੇ ਬਦਲਣ ਦੇ ਵਿੱਚ ਔਰ ਟਰੈਂਡਸ ਦੇ ਬਦਲਣ ਦੇ ਵਿੱਚ ਇੰਨੇ ਲੀਡਿੰਗ ਰੋਲ ਅਦਾ ਕੀਤਾ ਹੈ। ਕਿਉਂਕਿ ਜਿਹੜੀ ਪਹਿਲੀ ਮਹਿਰਗੜ੍ਹ ਉਹ ਵੀ ਲਾਗੇ ਹੈ, ਲੇਕਿਨ ਜਿਹੜੀ ਦੂਜੀ ਹੈ ਜਿਹੜੀ ਹੜੱਪਾ ਸਿਵਲਾਈਜੇਸ਼ਨ ਹੈ ਉਹ ਤਾਂ ਸਾਨੂੰ ਪਤਾ ਹੀ ਹੈ ਕਿ ਇਸ ਇਲਾਕੇ 'ਚ ਸ਼ੁਰੂ ਹੋਈ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਿਹੜੀਆਂ ਨਵੀਆਂ ਆਈਡੀਆਲੋਜੀਜ਼ ਆਈਆਂ, ਮਸਲਨ ਬੁੱਧ ਮਤ ਆਇਆ, ਜੀਨ ਮਤ ਆਇਆ, ਉਹ ਵੀ ਇਹਨਾਂ ਇਲਾਕਿਆਂ ਦੇ ਵਿੱਚ ਪਹਿਲੇ ਫੈਲਿਆ। ਔਰ ਮੈਂ ਤਾਂ ਇੱਥੋਂ ਤੱਕ ਕਹਾਂਗਾ ਕਿ ਜਿਹੜੀ ਹੁਣ ਅੱਜ ਦਾ ਜ਼ਮਾਨਾ ਹੈ ਜਿਹੜਾ ਪਿਛਲੇ ਕਈਆਂ ਸਾਲਾਂ ਦਾ ਅਸੀਂ ਦੇਖ ਰਹੇ ਹਾਂ ਉਹ ਇਹ ਹੈ ਕਿ ਪਹਿਲੇ ਇੱਥੇ ਇਸ ਇਲਾਕੇ 'ਚ ਉਹ ਕੁਛ ਹੋ ਜਾਂਦਾ, ਬਾਕੀ ਹਿੰਦੁਸਤਾਨ ਦੇ ਇਲਾਕਿਆਂ 'ਚ ਬਾਅਦ ਦੇ ਵਿੱਚ ਉਹ ਕੁਛ ਹੁੰਦਾ ਹੈ। ਮਿਸਾਲ ਦੇ ਤੌਰ 'ਤੇ ਇੱਥੇ ਪੰਜਾਬ ਦੇ ਵਿੱਚ ਮਜ਼ਹਬੀ ਕੱਟੜਪੰਥੀ ਜਿਹੜੀ ਸੀ ਉਹ ਪਹਿਲੇ ਆ ਗਈ, 70s ਤੋਂ ਸ਼ੁਰੂ ਹੋ ਗਈ ਅਤੇ ਬਾਕੀ ਹਿੰਦੁਸਤਾਨ ਦੇ ਵਿੱਚ। ਹਾਂ ਬਿਲਕੁਲ ਬਿਲਕੁਲ ਇਹ ਤਾਂ ਗੱਲ ਸਹੀ ਹੈ, ਲੇਕਿਨ ਇਹ ਕਿ ਅੱਜ ਦੀ ਕਹਾਣੀ ਨੂੰ ਅਸੀਂ ਸਮਰਾਈਜ਼ ਕਰਦੇ ਹਾਂ ਵਲੇਟਦੇ ਹਾਂ ਇਹ ਸਾਲ ਕਹਿ ਸਕਦੇ ਹਾਂ ਕਿ 70,000 ਸਾਲ ਪਹਿਲੇ ਜਿਹੜੀ ਹੈ 70,000 BC ਤੋਂ ਜਿਹੜੀ ਹੈ ਉਹ ਅਫਰੀਕਾ ਤੋਂ ਆਉਣੇ ਸ਼ੁਰੂ ਹੋਏ ਲੋਕ, ਔਰ ਕੋਈ 65,000 ਦੇ ਕੋਲ ਉਹ ਆ ਕੇ ਹਿੰਦੁਸਤਾਨ ਦੇ ਵਿੱਚ ਆਬਾਦ ਹੋਣਾ ਸ਼ੁਰੂ ਹੋਏ। ਇਹਨਾਂ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਤਹਿਜ਼ੀਬ ਜਾਂ ਤਮੱਦਨ ਜਾਂ ਸਿਵਲਾਈਜੇਸ਼ਨ ਜਿਹੜਾ ਵਸੋਂ ਬਣੀ ਉਹ ਮਹਿਰਗੜ੍ਹ ਸੀ ਜਿਹੜੀ ਹੁਣ ਤੱਕ ਸਾਨੂੰ ਪਤਾ ਹੈ, ਔਰ ਉਸ ਤੋਂ ਬਾਅਦ ਜਿਹੜੀ ਤਹਿਜ਼ੀਬ 5,000 BC ਤੋਂ ਸ਼ੁਰੂ ਹੋਈ ਉਹ ਹੜੱਪਾ ਦੀ ਹੋਈ, ਔਰ ਫਿਰ ਉਸ ਤੋਂ ਬਾਅਦ 1,500 BC ਤੋਂ ਜਿਹੜੇ ਆਰੀਆ ਨੇ ਏਰੀਅਨਸ ਨੇ ਉਹ ਆਏ ਅਤੇ ਉਸ ਤੋਂ ਬਾਅਦ ਹੋਈ। ਇਹ ਅੱਜ ਦੀ ਕਹਾਣੀ ਮੇਰੇ ਖਿਆਲ ਇੱਥੋਂ ਤੱਕ ਅਸੀਂ ਰੱਖ ਠੀਕ ਹੈ 2,000 ਤੋਂ 1,500 BC ਤੱਕ ਉਹ ਆ ਜਾਂਦੇ ਹਾਂ। ਔਰ ਬਲਕਿ ਅਸੀਂ ਇਸ ਪੂਰਾ ਜਿੰਨਾ ਵੀ ਇਤਨਾ ਪੈਸੇਜ ਹੈ ਅਸੀਂ ਮੋਟੀ ਮੋਟੀ ਗੱਲਾਂ ਕਰਕੇ ਅਸੀਂ ਇਹਨੂੰ ਕਰ ਲਿਆ, ਔਰ 2,000 ਤੇ ਕੱਲ੍ਹ ਦੀ ਗੱਲ ਹੈ ਨਾ ਹੁਣ ਤੇ ਬਿਲਕੁਲ ਅਸੀਂ ਮਾਡਰਨ ਹਿਸਟਰੀ 'ਚ ਆ ਗਏ। ਬਿਲਕੁਲ ਨਵੀਂ ਮਤਲਬ ਉਹ ਅਬਦੁਲ ਰਹਿਮਾਨ ਬਜਨੌਰੀ ਨੇ ਕਿਹਾ ਸੀ ਕਿ ਹਿੰਦੁਸਤਾਨ ਕੀ ਦੋ ਇਲਾਮੀ ਕਿਤਾਬੇ ਹੈ, ਇੱਕ ਵੈਦ ਮੁਕੱਦਸ ਔਰ ਦੂਸਰੀ ਦੀਵਾਨੇ ਵਾਲੇ। ਅੱਛਾ ਬਹਰਹਾਲ ਮੈਂ ਇਹ ਇੱਕ ਗੱਲ ਕਹਿਣਾ ਚਾਹੁੰਦਾ ਹਾਂ ਆਪਣੇ ਸੁਣਨ ਵਾਲਿਆਂ ਨੂੰ ਕਿ ਅਸੀਂ ਬਹੁਤ ਸਾਰੇ ਜਿਹੜੇ ਮੌਜੂ ਨੇ ਸਬਜੈਕਟਸ ਨੇ ਉਹਨਾਂ ਉੱਤੇ ਗੱਲ ਓਨੀ ਲੰਮੀ ਨਹੀਂ ਕੀਤੀ, ਔਰ ਉਹਦੇ ਵਿੱਚ ਸਾਨੂੰ ਪਤਾ ਹੈ ਕਿ ਅਸੀਂ ਉਹ ਮੋਟੀਆਂ ਮੋਟੀਆਂ ਗੱਲਾਂ ਕੀਤੀਆਂ ਨੇ। ਲੇਕਿਨ ਇਹ ਹੈ ਕਿ ਅਗਰ ਉਹਦੇ ਬਾਰੇ 'ਚ ਸਾਡੀ ਵੀਡੀਓ ਸੁਣ ਕੇ ਔਰ ਕਮੈਂਟਸ ਦੇ ਵਿੱਚ ਜਾ ਕੇ ਸਵਾਲ ਕਰਨਗੇ ਤਾਂ ਅਸੀਂ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਮਤਲਬ ਜਿਹੜੀ ਜਿੱਥੋਂ ਅਸੀਂ ਅੱਜ ਮੁਕਾਇਆ ਉੱਥੋਂ ਅਸੀਂ ਸ਼ੁਰੂ ਹੋਵਾਂਗੇ, ਮਤਲਬ ਉਸਦੇ ਇਰਦ ਗਿਰਦ ਅਸੀਂ ਸ਼ੁਰੂ ਹੋਵਾਂਗੇ।